Hello everybody ਜਿਵੇਂ ਕਿ ਤੁਹਾਡਾ ਅਸੀਂ ਤੁਹਾਨੂੰ ਪੋਸਟ ਵੀ ਪਾਈ ਸੀ ਫੇਸਬੁੱਕ ਪੇਜ ਤੇ ਕਿ ਅਸੀਂ ਅੱਜ ਅਲਕੋਹਲ ਐਡਿਕਸ਼ਨ ਬਾਰੇ ਗੱਲ ਕਰਾਂਗੇ ਐਂਡ ਜਿਹੜੇ ਮੇਰੇ ਗੈਸਟ ਹੋਣਗੇ ਸੋ ਆਈ ਨੋ ਅਸੀਂ ਥੋੜਾ 5-7 ਮਿੰਟ ਲੇਟ ਆ ਬਿਕਾਜ਼ ਅਸੀਂ ਸੈਟਅਪ ਕਰ ਰਹੇ ਸੀਗੇ ਪਰ ਹਾਂਜੀ ਅਸੀਂ ਡਿਸਕਸ਼ਨ ਸਟਾਰਟ ਕਰਦੇ ਹਾਂ ਸੋ ਮੇਰੇ ਨਾਲ ਹੈਗੇ ਨੇ ਡਾਕਟਰ ਬੈਵਨਜੀਤ ਉਹਨਾਂ ਦੀ ਇੰਟਰੋਡਕਸ਼ਨ ਵੀ ਮੈਂ ਲਿਖੀ ਸੀ ਉਹਨਾਂ ਨੇ ਕਾਫੀ ਐਡਿਕਸ਼ਨ ਦੇ ਵਿੱਚ ਰਿਸਰਚ ਕੀਤਾ ਵਾ ਉਹ ਕਾਫੀ ਕੰਮ ਵੀ ਕਰਦੇ ਐਜ਼ ਅ ਫੈਮਿਲੀ ਮੈਡੀਸਨ ਦੇ ਵਿੱਚ ਪਰ ਉਹ ਬੜੇ ਪੈਸ਼ਨੇਟ ਨੇ ਉਹਨਾਂ ਨੂੰ ਬੜਾ ਬਿਕਾਜ਼ ਉਹਨਾਂ ਨੇ ਇੱਕ ਰਿਸਰਚ ਕੀਤਾ ਇੱਕ ਰਿਸੋਰਸਸ ਵੀ ਉਹਨਾਂ ਨੇ ਕ੍ਰੀਏਟ ਕੀਤੇ ਅਲਕੋਹਲ ਐਡਿਕਸ਼ਨ ਵਾਸਤੇ ਅਸੀਂ ਉਸ ਪੇਜ ਦੀ ਤੁਹਾਨੂੰ ਇਨਫੋਰਮੇਸ਼ਨ ਵੀ ਦਵਾਂਗੇ ਸੋ ਉਹ ਮੇਰੇ ਨਾਲ ਲਾਈਵ ਹੋਣ ਲੱਗਿਆ ਸੋ ਲੈਟਸ ਗੈਟ ਹਰ okay so I'm okay so sorry I'm just waiting for people to show up. Okay. Mhm. Auntie, I'm just getting Bavenjit to join. Hello. Hello, Bavenjit. How are Thank you? you. Good, good. How are you? I'm good, thank you. Nice. Thank you for joining us. I know we're having a little bit of a crunch, but hopefully we'll figure it out. Yes. Sorry about that. Okay. Yeah. Yes. So thank you so much, Babanjeet. I know ਤੁਸੀਂ ਕਾਫੀ busy ਹੋ, you're very busy, but so just ਥੋੜੀ introduction ਦੇ ਦਿਓ ਆਪਦੀ ਵੈਸੇ ਤਾਂ ਮੈਂ page ਤੇ ਵੈਸੇ ਪਾ ਵੀ ਦਿੱਤੀ ਸੀ ਪਰ just tell them a little bit about ਜਿਹੜਾ ਤੁਹਾਡਾ addiction ਦੇ ਵਿੱਚ ਕੰਮ ਵੀ ਤੁਸੀਂ ਕੀਤਾ ਵਾ, and ਹਾਂਜੀ how you're involved and stuff. So yeah, just tell them a little bit about yourself and then ਫਿਰ ਆਪਾਂ discussions ਤੇ start ਹੋ ਜਾਣਗੇ. ਠੀਕ ਹੈ ਸੋ ਮੇਰਾ ਨਾਮ ਪਵਨਜੀਤ ਕੌਰ ਹੈ ਤੇ ਮੈਂ ਫੈਮਿਲੀ ਮੈਡੀਸਿਨ ਦੇ ਵਿੱਚ ਰੈਜ਼ੀਡੈਂਸੀ ਕਰਦੀ ਹਾਂ ਸੋ ਮੈਂ ਡਾਕਟਰ ਇਨ ਫੈਮਿਲੀ ਮੈਡੀਸਿਨ ਐਂਡ ਸੋ ਮੇਰਾ ਕੰਮ ਜਿਵੇਂ ਐਡਿਕਸ਼ਨ ਦੇ ਨਾਲ ਕਈ ਸਾਲ ਪਹਿਲਾਂ ਸ਼ੁਰੂ ਹੋਇਆ ਸੀ ਮੈਨੂੰ ਲੱਗਦਾ 2019 I think ਐਂਡ ਉਦੋਂ ਦੇ ਜਿਵੇਂ ਅਸੀਂ ਬਹੁਤ ਸਾਡੇ ਇੰਟਰਸਟ ਹੈਗਾ ਕਿ ਪੰਜਾਬੀ ਕਮਿਊਨਿਟੀ ਦੇ ਵਿੱਚ ਐਡਿਕਸ਼ਨ ਦੀ ਸਪੋਰਟ ਜ਼ਿਆਦਾ ਹੈ ਨਹੀਂ ਜਾਂ ਐਲਕੋਹਲ ਦੀ ਜਦੋਂ ਸ਼ਰਾਬ ਦੀ ਪ੍ਰੋਬਲਮ ਦੀ ਸਪੋਰਟ ਨਹੀਂ ਹੁੰਦੀ ਤੇ ਉਦੋਂ ਅਸੀਂ ਸ਼ੁਰੂ ਕੀਤਾ ਸੀ ਆਸਰਾ ਦਾ ਪ੍ਰੋਗਰਾਮ which is like ਇੱਕ ਜਿਵੇਂ ਵੈਬਸਾਈਟ ਸੀ ਜਿੱਥੇ ਸਾਰੇ ਰਿਸੋਰਸਿਸ ਹੁੰਦੇ ਆ ਪੰਜਾਬੀ ਫੈਮਿਲੀ ਜਾ ਕੇ ਪਤਾ ਕਰ ਸਕਦੇ ਸੀ ਕਿੱਥੋਂ ਕਿੱਥੋਂ ਸਪੋਰਟ ਲੈ ਸਕਦੇ ਆ ਐਲਕੋਹਲ ਦੀ ਤੇ ਸੋ ਯਾ ਉਦੋਂ ਦੇ ਮੇਰੇ ਸ਼ੁਰੂ ਆ ਇੰਟਰਸਟ ਐਡਿਕਸ਼ਨ ਦੇ ਕੰਮ ਦੇ ਵਿੱਚ ਤੇ ਹੁਣ ਜਿਵੇਂ ਮੈਂ ਜਦੋਂ ਮੇਰੀ ਰੈਜ਼ੀਡੈਂਸੀ ਮੈਂ ਕਰਦੀ ਇਹਦੇ ਵਿੱਚ ਮੈਂ ਕਈ ਜਿਵੇਂ ਇਲੈਕਟਿਵ ਜੇ ਟਾਈਮ ਐਡਿਕਸ਼ਨ ਵਿੱਚ ਕੀਤੇ ਹੈਗੇ ਆ ਸਰੀ ਦੇ ਵਿੱਚ ਵੀ ਤੇ ਮੇਰੇ ਗੋਲ ਹੈਗਾ ਜਦੋਂ ਮੈਂ ਰੈਜ਼ੀਡੈਂਸੀ ਪੂਰੀ ਕਰਨੀ ਮੈਂ 10 ਮਹੀਨੇ ਦੀ ਫੈਲੋਸ਼ਿਪ ਵੀ ਕਰਨੀ ਐਡਿਕਸ਼ਨ ਦੇ ਵਰਕ ਦੇ ਵਿੱਚ ਤੇ ਫਿਰ ਆਪਣੀ ਕਮਿਊਨਿਟੀ ਵਿੱਚ ਕੰਮ ਕਰਨਾ ਸੋ that's my background ਤੇ I'm excited ਕਿ ਅੱਜ ਅਸੀਂ ਇਹਦੇ ਬਾਰੇ ਗੱਲ ਕਰ ਸਕਦੇ ਕਿ ਸਾਨੂੰ ਚਾਹੀਦਾ ਹੈ ਹੋਰ ਗੱਲਾਂ ਕਰਨ ਨੂੰ ਇਸ ਟੌਪਿਕ ਬਾਰੇ Well, thank you. I think so. Where thoda daso thoda addiction ਲਈ passion ਕਿੱਥੋਂ start ਹੋਇਆ? Is there something like a ਕੋਈ incident ਹੋਇਆ ਸੀ ਤੁਸੀਂ like I don't know ਤੁਹਾਡਾ experience ਜਾਂ ਨਹੀਂ experience ਹਾਂਜੀ ਕਿਹੜਾ ਵੀ ਸੀ ਵੀ ਜਿਹੜਾ passion ਤੁਹਾਨੂੰ start ਹੋਇਆ ਅੰਦਰੋਂ? ਹਾਂਜੀ so I think it really started with um like ਪਰਿਵਾਰ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਸੀਗੀ ਐਲਕੋਹਲ ਐਡਿਕਸ਼ਨ ਦੇ ਨਾਲ ਤੇ
ਜਦੋਂ ਮੈਂ ਉਦੋਂ ਸੀਗੀ ਹੁਣ 3-4 ਸਾਲ ਪਹਿਲਾਂ ਦੀ ਗੱਲ ਹੈ, ਤੇ ਮੈਂ ਸੋਚਿਆ ਕਿ ਮੈਂ ਕਿੱਥੋਂ ਹੈਲਪ ਲਵਾਂ, ਮੈਂ ਕਿੱਥੋਂ ਜਾਵਾਂ, ਕਿਸ ਨੂੰ ਪੁੱਛ ਲੂੰ ਕਿ ਪੰਜਾਬੀ ਦੇ ਵਿੱਚ ਕੀ ਰਿਸੋਰਸ ਹੈਗੇ ਆ। ਤੇ ਉਦੋਂ ਵੀ ਮੈਂ ਜਿਵੇਂ ਮੈਡੀਕਲ ਪ੍ਰੋਗਰਾਮ ਦੇ ਵਿੱਚ ਸੀਗੀ, ਤੇ ਜਦੋਂ ਮੈਂ ਦੇਖਦੀ ਸੀ ਮੈਨੂੰ ਕੁਝ ਲੱਭਦਾ ਨਹੀਂ ਸੀਗਾ ਕਿ ਮੈਂ ਕਿੱਥੇ ਜਾਵਾਂ, ਕਿਹਨੂੰ ਪੁੱਛਾਂ। ਤੇ ਮੈਂ ਉਦੋਂ ਸੋਚਿਆ ਕਿ ਚਲੋ ਮੈਂ ਐਜੂਕੇਟਡ ਆ, ਮੈਂ ਹੈਲਥ ਕੇਅਰ ਸਿਸਟਮ ਦੇ ਵਿੱਚ ਵੀ ਆ, ਮੈਨੂੰ ਇੰਨੇ ਰਿਸੋਰਸਿਸ ਮੇਰੇ ਕੋਲ ਆ, ਫਿਰ ਵੀ ਮੈਨੂੰ ਔਖਾ ਲੱਗਦਾ ਆ ਕਿ ਮੈਂ ਕਿੱਥੋਂ ਸਪੋਰਟ ਲਵਾਂ। ਸੋ ਉਦੋਂ ਤੋਂ ਮੈਨੂੰ ਸ਼ੁਰੂ ਹੋਇਆ ਕਿ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਜਿਹੜੀ ਸਪੈਸ਼ਲੀ ਅਲਕੋਹਲ ਦੀ ਪ੍ਰੋਬਲਮ ਹੈਗੀ ਆ, ਤੁਸੀਂ ਕੋਈ ਵੀ ਆਪਣੇ ਫਰੈਂਡ ਨੂੰ ਪੁੱਛੋ, ਰਿਸ਼ਤੇਦਾਰਾਂ ਨੂੰ ਪੁੱਛੋ, everybody has a problem in their family, right? Everybody knows somebody. ਤੇ ਉਦੋਂ ਦਾ ਮੈਨੂੰ ਏਦਾਂ ਹੋਇਆ ਕਿ ਇੰਨੀ ਵੱਡੀ ਸਾਡੇ ਕੋਲ ਪ੍ਰੋਬਲਮ ਵੀ ਆ, ਨਾਲੇ ਸਾਡੇ ਕੋਲ ਇੰਨੇ ਲਿਟਲ ਰਿਸੋਰਸਿਸ ਵੀ ਆ ਕਿ I want to work on this and make it better. ਸੋ ਉਦੋਂ ਦਾ ਜਿਵੇਂ ਸ਼ੁਰੂ ਹੋਇਆ, ਤੇ ਜਦੋਂ ਮੈਂ ਹੋਰ ਜਿਵੇਂ ਕੰਮ ਕੀਤਾ ਹੈ ਐਡਿਕਸ਼ਨ ਦੇ ਵਿੱਚ, ਜਿਹੜੀ ਮੈਡੀਸਿਨ ਵੀ ਆ ਮੈਨੂੰ ਜਿਵੇਂ ਬਹੁਤ ਲਾਈਕ helpful ਲੱਗਦੀ ਆ, ਲੋਕਾਂ ਦੇ lives change ਹੋ ਸਕਦੇ ਆ। So everything I really love about the work. Um, yeah, so ਉੱਥੋਂ ਹੀ ਮੈਨੂੰ ਸ਼ੁਰੂ ਹੋਇਆ passion। ਹਾਂਜੀ। No, I always think because ਜਦੋਂ ਪਤਾ ਕਿ ਅਸੀਂ ਉਸ ਚੀਜ਼ ਦੇ ਵਿੱਚ, because ਜਦੋਂ ਮੈਨੂੰ ਪਤਾ ਕਿ ਮੈਂ ਇੱਕ ਕਾਉਂਸਲਰ ਦਾ ਕੰਮ ਸਟਾਰਟ ਕਰਨ ਤੋਂ ਪਹਿਲਾਂ ਮੈਂ ਆਪਣੇ ਬਚਪਨ ਦੇ ਵਿੱਚ, ਚਾਈਲਡਹੁੱਡ ਦੇ ਵਿੱਚ ਕਾਫੀ ਕੀਤਾ। ਸੋ ਆਈ ਥਿੰਕ ਇਟਸ ਆਲਵੇਜ਼ ਬੈਟਰ ਕਿ ਜਦੋਂ ਤੁਸੀਂ ਦੂਸਰੇ ਐਂਡ ਤੋਂ ਵੀ ਉਹ ਚੀਜ਼ ਦੇਖ ਸਕਦੇ ਹੋ, ਲਾਈਕ ਹਾਂਜੀ, ਯੂ نو ਇਟਸ ਲਾਈਕ ਜਿਵੇਂ ਤੁਸੀਂ ਕਿਹਾ ਕਿ ਇਟਸ ਸੋ ਸੈਡ ਵੀ, ਜਿਵੇਂ ਤੁਸੀਂ ਪੜ੍ਹੇ ਲਿਖੇ ਵੀ ਆ, ਤੁਹਾਨੂੰ ਬੇਸਿਕਲੀ ਆਈ ਮੀਨ ਇਹ ਲੱਗਦਾ ਕਿ ਇੱਕ ਡਾਕਟਰ ਨੂੰ ਹਰ ਰਿਸੋਰਸਿਸ ਪਤਾ ਹੋਊਗਾ, ਹਨਾ, ਐਂਡ ਦੈਨ ਹਾਂਜੀ, ਤੁਸੀਂ ਵੀ ਇਸ ਚੀਜ਼ ਦੇ ਵਿੱਚ ਸਟਰਗਲ ਕੀਤੀ। ਲਾਈਕ ਇਟਸ ਸੋ exactly, ਇਮੈਜਿਨ ਕਿ ਜਿਹੜੇ ਲੋਕਾਂ ਦੀ ਤਾਂ ਇੱਥੋਂ ਤੱਕ ਰੀਚ ਹੀ ਨਹੀਂ ਹੈਗੀ, ਹਾਂਜੀ, ਇਮੈਜਿਨ ਕਰੋ ਉਹਨਾਂ ਲਈ ਇਹ ਬੈਰੀਅਰ ਨੂੰ ਕਰਨਾ, ਕ੍ਰਾਸ ਕਰਨਾ ਕਿੰਨਾ ਔਖਾ ਹੋਊਗਾ। ਸੋ ਇਟਸ ਆਲਵੇਜ਼ ਹਾਂਜੀ, ਗੁੱਡ ਕਿ ਜਿਹੜਾ ਤੁਹਾਡਾ ਉਹ ਐਕਸਪੀਰੀਅੰਸ ਹੈ, ਜਸਟ ਰੀਲੀ ਸਰਵਸ ਕਿ ਫॉर ਯੂ ਤੁਹਾਡਾ ਪਰਸਪੈਕਟਿਵ ਦਿੰਦਾ ਕਿ ਦੂਸਰਿਆਂ ਲਈ। exactly, and yeah, ਜੇ ਤੁਸੀਂ ਦੇਖੋ, ਤੁਸੀਂ ਨਹੀਂ ਰਿਸੋਰਸਿਸ ਲੱਭ ਸਕਦੇ ਸੀ, ਐਂਡ ਇਮੈਜਿਨ mm-hmm, ਕਰੋ ਕਿ ਜਿਹੜਾ ਇਨਸਾਨ ਬਾਹਰ ਦਾ, ਉਹਦੇ ਕੋਲ ਐਜੂਕੇਸ਼ਨ ਵੀ ਐਕਸਪੋਜ਼ਰ ਨਹੀਂ ਹੈਗਾਗਾ, ਉਹਨੇ ਇਹ ਅਲਕੋਹਲ ਰਿਸੋਰਸਿਸ ਕਿਵੇਂ ਲੱਭਣੇ ਆ। exactly, and I think ਜਿਵੇਂ ਜਦੋਂ ਵੀ like ਜਦੋਂ ਤੁਸੀਂ ਉਹੀ ਜਦੋਂ ਤੁਸੀਂ ਐਕਸਪੀਰੀਅੰਸ ਕੀਤੀ ਹੁੰਦੀ ਹੈ ਕੋਈ ਚੀਜ਼, ਤੁਸੀਂ ਬੈਟਰ ਸੋਲੂਸ਼ਨ ਵੀ ਲਾ ਕੇ ਆ ਸਕਦੇ ਆ, ਕਿਉਂ ਕਰਕੇ ਤੁਸੀਂ ਟਰਾਈ ਕੀਤਾ ਹੋਇਆ, ਤੁਹਾਨੂੰ ਪਤਾ ਕਿ ਪ੍ਰੋਬਲਮਸ ਕੀ ਸੀਗੀਆਂ। ਕੋਈ ਵੀ ਗੱਲ ਹੋਵੇ, right, any topic that you want to fix, like when you have experience, ਜਦੋਂ ਤੁਸੀਂ ਉਹ ਚੀਜ਼ ਨੂੰ ਮਹਿਸੂਸ ਕੀਤਾ ਹੁੰਦਾ, ਤੁਸੀਂ a solution ਵੀ better ਤੁਸੀਂ ਲਾ ਕੇ ਆ ਸਕਦੇ। ਜਾਂ ਜਦੋਂ ਅਸੀਂ ਪੇਸ਼ੈਂਟ ਨਾਲ ਗੱਲ ਕਰਨੀ ਆ ਜਾਂ ਕਿਸੇ ਨਾਲ ਗੱਲ ਕਰਨੀ ਆ, ਤੁਹਾਡੇ ਕੋਲ better understanding ਹੁੰਦੀ ਹੈ ਕਿ ਇਹ ਪ੍ਰੋਬਲਮ ਕਿੱਦਾਂ ਦੀ ਆ। So I agree, Yeah, because you felt it, right? It yeah, really comes exactly, from a very emotional part of your ਤੁਹਾਡੀ ਲਾਈਫ ਦੇ ਵਿੱਚੋਂ। ਹਾਂਜੀ, ਹਾਂ। exactly, So thank you for giving us this introduction. ਹਾਂਜੀ, so ਪਹਿਲਾਂ ਤਾਂ ਨਾ ਬਵਨ ਜੀ, ਮੈਂ because ਮੈਨੂੰ ਪਤਾ ਕਿ ਕਾਉਂਸਲਿੰਗ ਦੇ ਵਿੱਚ ਮੈਂ ਵੀ ਅਕਸਰ ਐਡਿਕਸ਼ਨ ਵਿੱਚ ਲੋਕ ਵੇਖਦੀ ਆ, ਐਂਡ ਹਾਂਜੀ, ਐਂਡ ਆਮ ਸ਼ੋਰ ਕਿ ਤੁਹਾਨੂੰ ਵੀ ਇਸ ਚੀਜ਼ ਬਾਰੇ ਜ਼ਿਆਦਾ ਨੌਲੇਜ ਹੋਗੀ ਕਿ ਆਪਣੇ ਕਲਚਰ ਦੇ ਵਿੱਚ ਅਸੀਂ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ। yeah, ਅਸੀਂ mm-hmm, ਸ਼ਰਾਬ ਨੂੰ ਨਸ਼ਾ ਉਦੋਂ ਮੰਨਦੇ ਆ ਵੀ ਜਦੋਂ ਕੋਈ ਬੰਦਾ ਕੰਮ ਨਹੀਂ ਕਰ ਰਿਹਾ। ਹਾਂਜੀ, I mean, exactly, yeah, ਆਪਣੇ ਘਰਾਂ ਦੇ ਵਿੱਚ ਅਸੀਂ ਸਾਰਿਆਂ ਨੇ ਫੰਕਸ਼ਨਲ ਅਲਕੋਹਲਿਕ ਦੇਖੀ ਵੀ ਆ, ਹਾਂਜੀ, very much so, ਪਰ ਅਸੀਂ ਉਹਨੂੰ ਪ੍ਰੋਬਲਮ ਨਹੀਂ ਮੰਨਦੇ ਬਵਨਜੀਤ। mm-hmm, ਜਿੰਨਾ mm-hmm, ਚਿਰ ਕੋਈ ਆਦਮੀ ਕੰਮ ਕਰ ਰਿਹਾ ਵਾ, ਪੈਸੇ ਘਰੇ ਲਿਆ ਰਿਹਾ, ਚਾਹੇ ਉਹ ਰੋਜ਼ ਸ਼ਰਾਬ ਪੀ ਰਿਹਾ, ਚਾਹੇ ਉਹ ਰੋਜ਼ ਹਾਂਜੀ, ਅੱਧੀ ਬੋਤਲ ਸ਼ਰਾਬ ਪੀ ਰਿਹਾ, ਚਾਹੇ ਉਹ ਚਾਰ ਕੁਛ ਵੀ ਪੀ ਰਿਹਾ, 4 ਡਰਿੰਕਸ ਪੀ ਰਿਹਾ ਵਾ, 5 ਪੀ ਰਿਹਾ, ਸਾਨੂੰ ਉਹ ਪ੍ਰੋਬਲਮ ਨਹੀਂ ਦਿਖਦੀ। ਹਾਂਜੀ, yeah, I experienced the same thing, and I think like ਉਹੀ like ਸਾਡੀ community ਦੀ downfall ਉਹ ਗੱਲ ਆ, because ਅਸੀਂ ਇਹ ਜਿਹੜੀ ਚੀਜ਼ ਸ਼ਰਾਬ ਨੂੰ ਅਸੀਂ ਮੰਨਿਆ ਨਹੀਂ ਨਸ਼ਾ, ਤੇ ਹੋਰ ਚੀਜ਼ਾਂ ਨੂੰ ਅਸੀਂ ਮੰਨ ਲੈਂਦੇ ਆ, ਲਾਈਕ ਕੋਈ ਓਪੀਏਟ ਕਰਦਾ ਹੋਊਗਾ ਜਾਂ ਲਾਈਕ ਕੋਕੇਨ, ਆਹ ਚੀਜ਼ਾਂ ਸਾਰੇ ਅਸੀਂ ਮੰਨਦੇ ਕਿ ਨਸ਼ਾ ਹੈਗਾ ਆ। ਤੇ ਇੱਕ ਚੀਜ਼ ਤੁਸੀਂ ਦੇਖੋਗੇ ਵੀ, ਜਦੋਂ ਹੁਣ ਕੋਈ ਪੇਸ਼ੈਂਟ ਆਉਂਦਾ ਵੀ ਆ, ਚਲੋ ਉਹਦੇ ਹੁਣ ਨਸ਼ਾ ਲਾਈਕ ਸ਼ਰਾਬ ਦਾ ਨਸ਼ਾ ਲਾਈਕ ਐਡਿਕਸ਼ਨ ਹੋ ਗਈ ਆ, ਉਹ ਕੰਮ ਨਹੀਂ ਕਰਦੇ, ਹਸਪਤਾਲ 'ਚ ਆਏ ਹੋਏ ਆ, they need so much support, ਐਂਡ ਤੁਸੀਂ ਕਹੋਗੇ ਕਿ ਉਹ ਜਿਵੇਂ ਅਸੀਂ ਰਿਸੋਰਸ ਤੁਹਾਨੂੰ ਦੇ ਸਕਦੇ ਆ ਐਡਿਕਸ਼ਨ ਸੈਂਟਰ ਦੇ, ਪਰ ਐਡਿਕਸ਼ਨ ਤਾਂ ਸਾਡੇ ਕੋਲ ਹੈ ਨਹੀਂ, right? ਅਸੀਂ like they'll say like ਅਸੀਂ ਸ਼ਰਾਬ ਹੀ ਪੀਨੇ ਆ, ਹੋਰ ਤਾਂ ਅਸੀਂ ਕੁਝ ਕਰਦੇ, ਹੋਰ ਕੁਝ ਟੱਚ ਨਹੀਂ ਕੀਤਾ, ਲਾਈਕ ਏਦਾਂ ਮੰਨਦੇ ਆ ਜਿਵੇਂ ਹੁਣ ਅਸੀਂ ਹੋਰ ਚੀਜ਼ਾਂ ਤੇ ਨਹੀਂ ਕੀਤੀਆਂ ਤਾਂ ਸ਼ਰਾਬ ਕਿੰਨੀ ਕੁ ਮਾੜੀ ਗੱਲ ਹੋ ਸਕਦੀ ਆ। ਐਂਡ but funny ਚੀਜ਼ ਹੈਗੀ ਕਿ ਸ਼ਰਾਬ ਤਾਂ ਸਭ ਤੋਂ ਮਾੜੀ ਚੀਜ਼ ਆ, ਲਾਈਕ ਜਿਹੜੀ ਸ਼ਰਾਬ ਦੀ ਜਿਵੇਂ withdrawal ਵੀ ਹੁੰਦੀ ਹੈ, complications ਵੀ ਹੁੰਦੀ ਹੈ, ਜਾਂ ਕਈ ਗੁਣਾ ਜ਼ਿਆਦਾ ਆ ਹੋਰ ਨਸ਼ਿਆਂ ਨਾਲੋਂ। Yeah, it's very Yeah, like a withdrawal is very like it's a life threatening.
ਪਰ ਅਸੀਂ ਇਹ ਚੀਜ਼ like you said it's just so because ਐਂਡ ਬੈਵਨਜੀਤ ਤੁਸੀਂ ਆਪਦੇ ਐਕਸਪੀਰੀਅੰਸ ਦੇ ਵਿੱਚ ਕੀ ਮਹਿਸੂਸ ਕੀਤਾ ਕਿ ਲਾਈਕ ਜਿਹੜੇ ਲੋਕਾਂ ਨੂੰ ਇਹ ਐਕਸੈਪਟ ਕਰਨਾ ਇੰਨਾ ਔਖਾ ਕਿਉਂ ਆ ਵੀ ਸ਼ਰਾਬ ਮੇਰੇ ਲਈ ਨਸ਼ਾ? I know. I know it's I a big think question, but I we're know. just gonna open the floor up for you. Yeah. I think like ਮੈਂ ਕਈ ਵਾਰੀ ਸੋਚਿਆ ਆ like I don't know if ਜਿਵੇਂ like it's interesting because ਅਸੀਂ ਜਿਵੇਂ ਪੰਜਾਬੀ community ਬਾਰੇ ਗੱਲ ਕਰਦੇ ਹਾਂ ਪਰ also ਹੋਰਾਂ community ਵਿੱਚ ਵੀ this is a problem because ਜਿਹੜੀ large society ਵਿੱਚ ਆ ਨਾ like ਜਿਹੜੀ ਸ਼ਰਾਬ ਆ ਸਾਰਿਆਂ ਨੂੰ ਮੰਨੀ ਗਈ ਆ ਕਿ ਇਹ normal ਚੀਜ਼ ਆ like Social drink. even social drinking right like ਗੋਰਿਆਂ ਦੇ ਵਿੱਚ ਵੀ ਪੰਜਾਬੀਆਂ ਦੇ ਵਿੱਚ ਵੀ like this concept ਕਿ ਜਿਹੜੀ alcohol ਆ ਇਹ ਨਸ਼ਾ ਨਹੀਂ ਹੈਗਾ, it's not a drug, nobody calls it a drug even in other communities. Say ਉਹਦੇ ਕਰਕੇ ਵੀ I think ਜਿਵੇਂ largely accepted ਆ right even in other communities ਸਾਰੇ accept ਕਰਦੇ ਆ ਕਿ ਸਾਰੇ ਲੋਕ ਪੀਂਦੇ ਆ so ਜਦੋਂ ਸਾਡੇ community ਵਿੱਚ ਅਸੀਂ accept ਕਰ ਲਿਆ ਕਿ ਸਾਰੇ ਲੋਕ ਪੀਂਦੇ ਆ ਹੁਣ ਅਸੀਂ like I don't know like obviously ਪੰਜਾਬ ਦੇ ਵਿੱਚ ਵੀ it's a very big problem ਅਸੀਂ ਉੱਥੋਂ ਆਏ ਨਹੀਂ I don't know fully ਪਰ ਮੈਂ ਇੱਥੋਂ ਕਹਿ ਸਕਦੀ ਕਿ ਇੱਥੇ ਬਹੁਤ ਵੱਡੀ problem ਹੈ ਤੇ I don't know ਜਦੋਂ ਹੁਣ ਸਾਰੇ immigrate ਹੋਏ ਸੀਗੇ ਉਦੋਂ ਜਿਵੇਂ ਸ਼ਰਾਬ ਏਦਾਂ ਕੋਈ ਨਸ਼ਾ ਨਹੀਂ ਦੱਸਿਆ ਗਿਆ ਤੇ ਫਿਰ ਜਦੋਂ ਲੋਕ ਪੀਣ ਲੱਗੇ ਆ ਤਾਂ ਕਿਸੇ ਨੇ ਨਹੀਂ ਕੁਐਸਚਨ ਕੀਤਾ ਕਿ ਇਹਦੀ ਡਾਊਨਫਾਲ ਕੀ ਆ ਰਾਈਟ ਹੋਰ ਚੀਜ਼ਾਂ ਦੇ ਅਸੀਂ ਕੁਐਸਚਨ ਕਰਦੇ ਆ ਜਾਂ ਹੁਣ ਫॉर ਐਗਜ਼ਾਮਪਲ ਮੈਰੀjuana ਵੀ ਆ ਹੁਣ you know that's more readily available ਅਸੀਂ ਉਹਦੇ ਫਿਰ ਵੀ ਉਹਦੇ ਜਿਹੜੇ ਸਾਈਡ ਇਫੈਕਟ ਸਾਨੂੰ ਕਹਿ ਵੀ ਸਕਦੇ ਆ ਕਿ ਇੰਨੇ ਜ਼ਿਆਦਾ ਹੈ ਨਹੀਂ ਪਰ ਉਹ ਵੀ ਅਸੀਂ ਸੋਚਾਂਗੇ ਕਿ ਇਹ ਨਸ਼ਾ ਐਂਡ ਉਹਦੇ ਅਸੀਂ ਬਹੁਤ ਅਸੀਂ ਹੋਵਾਂਗੇ ਕਿ ਉਹ ਮੇਰਾ son ਮੈਰੀjuana ਕਰਨ ਲੱਗੇ ਉਹ ਨਸ਼ਾ ਪਰ ਜਦੋਂ ਤੁਹਾਡਾ son ਸ਼ਰਾਬ ਪੀਣ ਲੱਗ ਜਾਂਦਾ ਤੁਸੀਂ ਉਦੋਂ ਨਹੀਂ ਸੋਚਦੇ ਕਿ ਇਹ ਨਸ਼ਾ ਆ so I think ਜਿਹੜੀ acceptance alcohol ਦੀ acceptance ਹੈ ਸਾਰੀ community ਦੇ ਵਿੱਚ ਉਹਦੇ ਕਰਕੇ we have a hard time understanding ਕਿ this is a substance, this is something that ਆਪਣੀ brain ਨੂੰ change ਕਰਦਾ something we depend on you know everybody ਨੂੰ ਨਹੀਂ ਏਦਾਂ ਹੁੰਦਾ ਪਰ ਹੋ ਸਕਦਾ ਅਸੀਂ ਉਹਦੇ ਏਦਾਂ ਸੋਚ ਕੇ ਨਹੀਂ ਅਸੀਂ ਉਹਨੂੰ ਅਪਰੋਚ ਕਰਦੇ ਕਿ ਹੋ ਸਕਦਾ ਅਸੀਂ ਜੋ ਸੋਚਦੇ ਹਾਂ ਕਿ ਕੋਈ ਵੱਡੀ ਗੱਲ ਨਹੀਂ ਹੈਗੀ and you know I think ਇਹ ਜਿਹੜੀ ਸੋਚ ਸਾਡੀ ਤੁਰੀ ਆਉਂਦੀ ਆ because think about it and ਇਹ ਨਿੱਕੀਆਂ ਚੀਜ਼ਾਂ culturally right ਜੇ ਤੁਸੀਂ ਸੈਲੀਬ੍ਰੇਟ ਕਰਨਾ ਤਾਂ ਵੀ ਸ਼ਰਾਬ ਨਾ ਕਰਨਾ ਜੇ ਉਹ ਦੁਖੀ ਆ ਫਿਰ ਵੀ ਉਹਨੇ ਸ਼ਰਾਬ ਪੀਣੀ ਆ ਤਾਂ ਜੋ ਰਿਲੈਕਸ ਹੋ ਜੇ ਉਹ ਲਾਈਕ ਇਟਸ ਜਸਟ ਐਂਡ ਦੈਨ ਕਈ ਵਾਰ ਤੁਸੀਂ ਦੇਖਿਆ ਕਿ ਆਪਣੇ ਜਿਹੜੇ ਨਿੱਕੇ ਕਲਚਰ ਜਿਵੇਂ ਹੁਣ ਆਪਣੇ ਵਿਆਹ ਵਾ ਯੂ نو ਮੈਰਿਜ ਆ ਜੇ ਉੱਥੇ ਕੋਈ ਲੋਕ ਸ਼ਰਾਬ ਨਹੀਂ ਰੱਖਦੇ ਉਸ ਚੀਜ਼ ਨੂੰ ਮਾੜਾ ਮੰਨਿਆ ਜਾਂਦਾ ਲਾਈਕ ਇਹਦਾ ਮਤਲਬ ਤੁਸੀਂ ਸੈਲੀਬ੍ਰੇਟ ਨਹੀਂ ਕਰ ਰਹੇ ਲੋਕ ਕਹਿ ਦਿੰਦੇ ਵੀ ਸੇਵਾ ਨਹੀਂ ਕੀਤੀ ਯੂ نو ਇਟ ਵਾਸਨਟ ਲਾਈਕ ਆਪਾਂ ਪੰਜਾਬੀ ਚ ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਉਹ ਜਿਹੜੀਆਂ ਕੰਡੀਸ਼ਨਡ ਸਾਡੇ ਦਿਮਾਗ ਦੇ ਵਿੱਚ ਇੰਨੀ ਤਰੀਕੇ ਨਾਲ ਭਰਿਆ ਹੋਇਆ ਵਾ ਇਨ ਫਰਮ ਜਨਰੇਸ਼ਨਸ ਸ਼ਰਾਬ ਇੱਕ ਲਾਈਕ ਆਲਮੋਸਟ ਅਸੀਂ ਇਹਨੂੰ ਮੰਨਦੇ ਆ ਵੀ ਸਾਡੀ ਲਾਈਫ ਦਾ ਹਿੱਸਾ ਐਕਸੈਪਟ ਕਰਦੇ ਆ ਲਾਈਕ ਆਈ ਨੋ ਯੂ نو ਉਹ ਸਾਨੂੰ ਲੱਗਦਾ ਹੀ ਨਹੀਂ ਵੀ ਇਹ ਪ੍ਰੋਬਲਮ ਆ ਐਂਡ ਜਿਵੇਂ ਲੱਗਦਾ ਕਿ ਬਿਕਾਜ਼ ਅਸੀਂ ਐਕਸੈਪਟ ਕੀਤੀ ਅਸੀਂ 2 ਡਰਿੰਕਸ ਵੀ ਐਕਸੈਪਟ ਕੀਤੀਆਂ ਅਸੀਂ ਇੱਕ ਬੋਟਲ ਵੀ ਐਕਸੈਪਟ ਕੀਤੀ ਵੀ ਆ anything that comes with that range ਅਸੀਂ ਐਕਸੈਪਟ ਕੀਤਾ ਵਾ ਸੋ ਪਰ ਅਸੀਂ ਉਹ ਕੁਐਸਚਨ ਕੀਤੀ ਆਪਦੀ ਜਿਹੜੀ ਸੋਚ ਹੈ and think about it like you know ਇਹ ਜਿਹੜੇ alcohol ਦੇ ਜਿਹੜੇ ਆਪਣੇ you know ਇਹਦੇ like ਤੁਹਾਡੀ ਬੋਡੀ ਤੇ ਇੰਪੈਕਟ ਪੈਂਦਾ ਕਿੰਨੇ ਲੋਕਾਂ ਦੀ like ਪ੍ਰੋਬਲਮਸ ਆਉਂਦੇ ਅਸੀਂ ਕੁਐਸਚਨ ਹੀ ਨਹੀਂ ਕਰਦੇ yeah I think really like ਜਦੋਂ ਅਸੀਂ ਗੱਲ ਕਰਦੇ ਮੈਂ ਸੋਚਦੀ ਹਾਂ like even like because obviously ਹੁਣ ਜਿਵੇਂ ਲੋਕਾਂ ਨੇ ਸ਼ਰਾਬ ਪੀਣੀ ਹੈ right like people will try anything people are gonna drink but ਜਿਹੜੀ ਇਹ switch from ਜਿਵੇਂ ਹੁਣ ਤੁਸੀਂ like for example like I said before like marijuana opioids ਤੁਸੀਂ ਉਹ ਚੀਜ਼ਾਂ ਨੂੰ ਅਪਰੋਚ ਕਰਦੇ ਫਿਰ ਵੀ ਲੋਕ ਕਰੂਗੇ ਤੇ ਉਹ ਸੋਚ ਉਹਨਾਂ ਨੂੰ ਪਤਾ ਹੋਊਗਾ ਕਿ ਚਲੋ ਇਹਦੇ ਮਾਰੇ ਸਾਈਡ ਇਫੈਕਟ ਵੀ ਹੋ ਸਕਦੇ ਪਰ ਅਸੀਂ ਟਰਾਈ ਕਰਨਾ ਜੇ ਇਦਾਂ ਦੀ ਅਪਰੋਚ ਕੋਈ ਲੈ ਸਕਦਾ ਸ਼ਰਾਬ ਲਈ like to understand ਕਿ ਇਹਦੇ ਵਿੱਚ ਮਾਰੇ ਇਫੈਕਟ ਹੋ ਸਕਦੇ ਇਹਦੇ ਵਿੱਚ ਐਡਿਕਸ਼ਨ ਹੋ ਸਕਦੀ ਆ ਫਿਰ ਵੀ ਤੁਸੀਂ ਸੋਚ ਸਕਦੇ ਮੈਂ ਜੇ ਥੋੜੀ ਪੀਣੀ ਆ ਜਾਂ ਮੈਂ ਕਹਿੰਦਾ ਐਟਲੀਸਟ ਤੁਸੀਂ ਅਵੇਅਰ ਆ ਪਰ ਜਦੋਂ ਤੁਸੀਂ ਅਵੇਅਰ ਹੋਣ ਤੋਂ ਬਗੈਰ ਇਹ ਚੀਜ਼ ਨੂੰ ਸ਼ੁਰੂ ਕਰਦੇ ਆ ਤੇ ਅਵੇਅਰ ਹੋਣ ਤੋਂ ਬਗੈਰ ਇਹ ਚੀਜ਼ ਨੂੰ ਐਕਸੈਪਟ ਕਰਦੇ ਆ ਫਿਰ the risk of it becoming a problem is more you know because it ਉਹ ਤੁਹਾਡੀ ਡਿਪੈਂਡੈਂਸੀ ਬਣ ਜਾਂਦੀ ਨਾ ਪ੍ਰੋਬਲਮ ਸੋ ਇੱਕ ਤਾਂ ਅਸੀਂ ਐਕਸੈਪਟ ਹੀ ਨਹੀਂ ਕਰਦੇ alcohol addiction even ਜਦੋਂ ਮੇਰੇ ਕੋਲ ਕਲਾਇੰਟ ਆਉਣਗੇ ਉਹ ਕਹਿਣਗੇ ਨਹੀਂ ਇਹ ਕੱਲੀ ਯੂ نو ਔਰਤਾਂ ਵੀ ਨਹੀਂ ਉਹ ਕੱਲੀ ਡਰਿੰਕ ਹੀ ਪੀਂਦੇ ਉਹਨਾਂ ਨੂੰ ਕੋਈ ਹੋਰ ਨਸ਼ਾ ਨਹੀਂ ਹੈਗਾ
you know, ਹਮ and I'm just like, so ਇਹ ਜਿਹੜੀ alcohol addiction ਆ, ਮੈਂ ਚਾਹੁੰਦੀ ਵੀ ਤੁਸੀਂ ਵੀ ਥੋੜੀ ਜਿਹੀ ਡੈਫੀਨੇਸ਼ਨ ਦੱਸੋ, ਕਿਵੇਂ ਪਤਾ ਲੱਗੂ? ਫੋਰ ਐਗਜ਼ਾਮਪਲ ਜਿਹੜਾ ਡਰਿੰਕ ਕਰ ਰਿਹਾ, ਕਿਵੇਂ ਸਾਨੂੰ ਪਤਾ ਲੱਗੂ ਵੀ ਅਸੀਂ alcohol ਚ addiction ਆ ਇੱਕ ਬੰਦਾ ਐਂਡ ਇੱਕ ਇਨਸਾਨ ਨਹੀਂ ਹੈ? ਬਿਕਾਜ਼ ਆਬਵੀਅਸਲੀ ਤੁਸੀਂ ਕਿਹਾ ਕਿ ਲੋਕ ਟਰਾਈ ਕਰਨਗੇ, ਪਰ that doesn't mean ਵੀ ਜੇ ਤੁਸੀਂ ਪੀਂਦੇ ਆ ਤਾਂ ਤੁਸੀਂ addicted ਆ, ਰਾਈਟ? ਹਾਂਜੀ ਸੋ ਯੈਸ ਬੇਸਿਕਲੀ ਤੁਸੀਂ ਥੋੜਾ ਇਸ ਚੀਜ਼ ਦਾ ਦੱਸੋ ਵੀ ਸਾਨੂੰ ਕਿਵੇਂ ਪਤਾ ਲੱਗੇ, ਕੋਈ ਜਿਹੜਾ ਆਪਣਾ ਪੋਡਕਾਸਟ ਸੁਣ ਰਿਹਾ ਵੀ ਉਹਨੂੰ ਕਿਵੇਂ ਪਤਾ ਲੱਗੇ ਵੀ ਉਹ addicted ਆ ਜਾਂ ਉਹ ਨਹੀਂ addicted? ਹਾਂਜੀ that's a really good point because ਉਹੀ ਤੇ ਗੱਲ ਆ, ਲੋਕ ਕਹੋਗੇ ਅਸੀਂ addicted ਨਹੀਂ ਹੈਗੇ, ਅਸੀਂ ਉਦਾਂ ਹੀ ਪੀਂਦੇ ਆ, ਤੇ ਕਈ ਵਾਰੀ ਕਈ ਲੋਕ ਏਦਾਂ ਪੀਂਦੇ ਆ, they're not addicted, they just drink once in a while, that's okay। ਪਰ ਜਿਵੇਂ to summarize, ਜਿਹੜੀ addiction ਹੁੰਦੀ ਆ basically ਅਸੀਂ ਉਦੋਂ categorize ਕਰਦੇ ਜਦੋਂ ਕਈ ਲੱਛਣ ਆਉਂਦੇ ਆ ਲੋਕਾਂ ਦੇ drinking habit ਦੇ ਵਿੱਚ। so in summary, like there's a small ਜਿਵੇਂ acronym ਜੇ ਹੁੰਦਾ ਸੀ use ਕਰਦੇ ਕਈ ਵਾਰੀ, ਕਿ ਹੁਣ ਜਦੋਂ ਇੱਕ ਹੁੰਦਾ ਹੈ ਜੇ ਤੁਸੀਂ ਨਹੀਂ ਪੀਂਦੇ ਤੁਹਾਨੂੰ ਉਹਦੀ cravings ਆਉਂਦੀਆਂ ਆ ਕਿ ਮੈਂ ਅੱਜ ਨਹੀਂ ਪੀਤੀ, ਮੇਰਾ ਜੀ ਕਰਦਾ ਮੈਂ ਪੀਵਾਂ। ਜੇ ਤੁਹਾਨੂੰ ਏਦਾਂ ਐਕਸਪੀਰੀਅੰਸ ਹੁੰਦਾ ਆ, that's one sign ਕਿ ਤੁਹਾਡੀ ਬੋਡੀ ਦੀ ਡਿਪੈਂਡੈਂਸੀ ਬਣਨ ਲੱਗੀ ਇਹ ਚੀਜ਼ ਦੇ ਉੱਪਰ। ਅਸੀਂ ਇੱਕ ਹੋਰ ਚੀਜ਼ ਹੁੰਦੇ like something we say sometimes, if ਜਿਹਦੇ ਉੱਠਣ ਸਾਰ ਜੇ ਤੁਹਾਨੂੰ ਇਹ ਗੱਲ ਤੁਹਾਡੇ ਮਨ ਚ ਆ ਗਈ ਕਿ ਮੈਂ ਸ਼ਰਾਬ ਅੱਜ ਪੀਣੀ ਆ ਜਾਂ ਮੈਨੂੰ ਸ਼ਰਾਬ ਚਾਹੀਦੀ ਆ, ਉਹ ਵੀ ਬੈਡ ਸਾਈਨ ਹੁੰਦਾ ਕਿ ਅਸੀਂ ਉੱਠਣ ਸਾਰ ਉਹ ਪਹਿਲੀ ਚੀਜ਼ ਤੁਹਾਡੇ ਮਨ ਚ ਆਉਂਦੀ ਆ। another thing is withdrawal, so ਜੇ ਤੁਸੀਂ ਨਹੀਂ ਪੀਂਦੇ ਤੇ ਤੁਹਾਡੇ like ਥੋੜੀ ਜਿਹੀ ਪਸੀਨਾ ਆਉਂਦਾ, shakes ਜੇ ਹੁੰਦੇ ਆ, ਤੁਹਾਨੂੰ ਘਬਰਾਹਟ ਆਉਂਦੀ ਆ, you feel uncomfortable, ਜਿਹੜੇ ਦਿਨ ਤੁਸੀਂ ਨਹੀਂ ਪੀਤੀ ਜਾਂ ਤੁਹਾਨੂੰ ਟਾਈਮ ਹੋ ਗਿਆ ਪੀਤੇ ਨੂੰ, that means ਤੁਹਾਡੀ ਬੋਡੀ ਦੀ ਡਿਪੈਂਡੈਂਸ ਮੁੜ ਕੇ ਹੁਣ ਬਣ ਗਈ ਆ। ਤੇ ਫਿਰ ਲੋਕ ਕਹੋਗੇ ਚਲੋ ਅਸੀਂ ਰਾਤ ਨੂੰ ਹੀ ਪੀਂਦੇ ਆ, ਉਹ ਚੀਜ਼ਾਂ ਨਹੀਂ ਹੁੰਦੀਆਂ ਸਾਨੂੰ, ਪਰ ਜੇ ਤੁਸੀਂ ਇੱਕ ਦਿਨ ਨਾ ਪੀਓ ਤੁਹਾਨੂੰ ਕੀ ਹੁੰਦਾ? ਜੇ ਤੁਸੀਂ ਇੱਕ ਦਿਨ ਛੱਡ ਸਕਦੇ ਆ, ਨਹੀਂ ਛੱਡ ਸਕਦੇ ਆ, that's a good measure too। ਜੇ ਤੁਸੀਂ ਨਹੀਂ ਛੱਡ ਸਕਦੇ, that's a bad sign ਕਿ ਤੁਹਾਡੀ ਬੋਡੀ ਨੂੰ ਇਹ addiction ਬਣ ਗਈ ਆ। ਤੇ ਚੌਥਾ ਚੀਜ਼ ਵੀ ਹੁੰਦੀ ਆ ਕਿ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਹੁਣ ਤੁਸੀਂ ਕਹੋਗੇ ਮੈਂ 2 ਪੈਗ ਲਾਉਣੇ ਆ, ਬਸ ਇੰਨੇ ਕੇ ਪੀਣੇ ਆ, ਪਰ ਤੁਸੀਂ ਫਿਰ ਸਾਰੀ ਬੋਤਲ ਪੀ ਲੈਂਦੇ ਆ। ਜੇ ਤੁਸੀਂ ਕੰਟਰੋਲ ਨਹੀਂ ਕਰ ਸਕਦੇ, ਤੁਸੀਂ ਕਿੰਨਾ ਕੁ ਪੀਂਦੇ ਆ, that's a sign of addiction। so I guess ਜਿਵੇਂ ਸਮਰੀ ਦੇ ਵਿੱਚ ਆ ਕੇ ਇਹ ਚੀਜ਼ ਕਰ ਸਕਦੇ, ਜਦੋਂ ਤੁਹਾਡੀ loss of control ਹੋ ਜਾਂਦੀ ਉਹ ਚੀਜ਼ ਦੇ ਉੱਪਰ, ਕਿ ਤੁਹਾਡੀ ਸੋਚ ਸਮਝ ਕੇ ਨਹੀਂ ਤੁਸੀਂ ਇਹ ਗੱਲ ਕਰਦੇ ਕਿ ਮੈਂ ਉਹ ਹੁਣ ਪੀਣ ਲੱਗਿਆ, ਤੁਸੀਂ ਕੰਟਰੋਲ ਤੁਹਾਡੀ loss ਹੋ ਜਾਂਦੀ, ਤੁਹਾਨੂੰ ਆਹੀ like when to drink, how much to drink, ਕਦੋਂ ਮੈਂ ਹਟਾਂ, ਮੈਂ ਕਦੋਂ ਪੀਵਾਂ, like when you have trouble with those questions, that means ਕਿ ਤੁਹਾਡੀ ਬੋਡੀ ਨੂੰ ਡਿਪੈਂਡੈਂਸ ਬਣ ਗਈ ਆ ਇਸ ਸਬਸਟੈਂਸ ਦੇ ਉੱਪਰ। so ਜਿਹੜੀ addiction ਹੁੰਦੀ ਆ, the definition is your body is dependent on that substance, right? ਤੁਹਾਡੀ ਬੋਡੀ ਨੂੰ ਇਹ ਹੁੰਦਾ ਕਿ ਇਹ ਚੀਜ਼ ਮੈਨੂੰ ਚਾਹੀਦੀ ਆ ਹੁਣ, it's not just a choice। Yeah, beautifully explained, thank you। And also because ਕਈ ਵਾਰ ਨਾ ਮੇਰੇ ਕੋਲ ਇੱਕ client ਹੈ Bavenjit, and he said ਕਿ ਮੈਂ week ਦੇ ਵਿੱਚ ਨਹੀਂ ਪੈਂਦਾ 5 days ਤੇ and I drink on Sunday, ਪਰ and ਜਦੋਂ ਅਸੀਂ ਉਹਦਾ I worked through it, and ਉਹ ਕਹਿੰਦਾ ਮੈਂ ਮੰਡੇ ਤੋਂ ਇਹ ਸੋਚਣ ਲੱਗ ਜਾਣਾ ਕਿ ਮੈਂ ਫਰਾਈਡੇ ਪੀਣੀ ਆ। ਸੋ ਹੁਣ ਐਸ ਕੇਸ ਨੂੰ ਤਾਂ ਬਾਹਰ ਕਮਿਊਨਿਟੀ 'ਚ ਅਸੀਂ ਦੇਖੀਏ ਤਾਂ ਕਹਿ ਸਕਦੇ ਵੀ ਕੋਈ ਪ੍ਰੋਬਲਮ ਨਹੀਂ, 2 ਦਿਨ ਹੀ ਪੀਂਦਾ ਉਹ ਸੈਟਰਡੇ ਸੰਡੇ, ਪਰ ਤੁਸੀਂ ਦੇਖੋ ਵੀ ਉਹਦੀ ਤਿਆਰੀ ਕਿਸ ਦਿਨ ਦੀ ਆ। ਹਾਂਜੀ exactly, so that's the same thing, ਜਿਹੜੀ ਸੋਚ ਹੈ ਤੁਹਾਡੀ ਉਹੀ ਗੱਲ ਤੇ ਹੈ ਕਿ ਮੈਨੂੰ ਉਹ ਚੀਜ਼ ਚਾਹੀਦੀ ਆ, it's a sign, right? unhealthy। ਸੋ ਬੇਸਿਕਲੀ ਇਹ ਨਹੀਂ ਹੈਗਾ ਕਿ ਤੁਸੀਂ ਕਿੰਨਾ ਗੈਪ ਪਾ ਕੇ ਪੀਨੇ, ਪਰ ਤੁਹਾਡੀ ਸੋਚ ਕੀ ਉਸ ਪ੍ਰਤੀ, ਤੁਹਾਡੀ ਕ੍ਰੇਵਿੰਗਸ ਕੀ, ਤੁਹਾਡਾ ਜੀ ਕਿਵੇਂ ਕਰਦਾ ਉਸ ਚੀਜ਼ ਨੂੰ। ਬਿਕਾਜ਼ ਆਮ ਕਲਾਇੰਟ ਕਈ ਵਾਰ ਕਹਿ ਦਿੰਦੇ ਆ ਕਿ ਨਹੀਂ ਮੈਂ ਰਾਤ ਨੂੰ ਸਿਰਫ 3 ਡਰਿੰਕਸ ਪੀਣਾ, ਐਂਡ ਮੈਂ ਕਹਿੰਦੀ ਹੁੰਦੀ ਕਿ ਜੇ ਨਾ ਪੀਵੋ ਕਹਿੰਦੇ ਫਿਰ ਨੀਂਦ ਨਹੀਂ ਆਉਂਦੀ। sign of addiction। Exactly, right? So ਆਪਾਂ ਸੋਚਦੇ ਹਾਂ ਜੇ ਕੋਈ ਤੁਹਾਨੂੰ ਕਹੇ ਕਿ ਆਪਾਂ ਘਰ ਚ ਆਮ ਆਪਣੇ ਪੰਜਾਬੀਆਂ ਦੇ ਘਰਾਂ ਦੇ ਵਿੱਚ ਆਈਏ ਵੀ 2-3 ਡਰਿੰਕ ਦੀ ਕੀ ਪ੍ਰੋਬਲਮ ਆ, ਲੋਕ ਤਾਂ ਜੇ 2-3 ਡਰਿੰਕ ਪੀ ਕੇ ਤੈਨੂੰ ਨੀਂਦ ਆਉਂਦੀ ਹੈ ਤਾਂ ਇਟਸ ਓਕੇ। and the thing is like every time it'll ਕਈ ਦਿਨਾਂ ਤੱਕ ਠੀਕ ਹੋਗੀ ਤੇ ਇੱਕ ਦਿਨ it's not gonna be okay। ਉਹੀ ਗੱਲ ਸਾਨੂੰ like a lot of the times ਉਹ ਨਹੀਂ ਸਾਨੂੰ ਸਮਝ ਲੱਗਦੀ ਕਿ ਕੋਈ ਹੋਗਾ ਕਿ ਕਿੰਨੇ ਸਾਲ ਪੀਂਦੇ ਰਹੇ ਆ, ਕਿੰਨੇ ਸਾਲ 2-3 ਡਰਿੰਕ ਪੀਂਦੇ ਤੇ ਫਿਰ ਹੁਣ 10 ਸਾਲ ਪਿੱਛੋਂ ਹੁਣ ਉਹਨਾਂ ਦੀ ਪ੍ਰੋਬਲਮ ਵੱਧ ਗਈ ਹੈ ਤੇ ਅਸੀਂ ਸੋਚਦੇ ਇਹ ਕਿੱਦਾਂ ਹੋ ਗਿਆ, ਇਹ ਕਿੱਦਾਂ ਹੋ ਗਿਆ, ਰਾਈਟ? ਪਰ ਅਸੀਂ ਸੋਚਿਆ ਨਹੀਂ ਕਿ ਜਿੰਨੇ ਸਾਲ ਅਸੀਂ ਸੋਚੀ ਗਏ ਕਿ ਕੋਈ ਵੱਡੀ ਗੱਲ ਨਹੀਂ ਹੈਗੀ, if every day they have to do it, like ਉਹਨਾਂ ਨੂੰ ਮਸਲਾ ਦੀ ਗੱਲ ਨਹੀਂ ਹੈਗੀ ਕਿ ਅਸੀਂ ਨਾ ਕਰੀਏ, that means ਇੱਕ ਦਿਨ ਇਹ ਵੱਡੀ ਪ੍ਰੋਬਲਮ ਬਣਨੀ ਆ, it's gonna get bigger not better। yeah, because it's addiction, and addiction ਸਿਰਫ ਵਧ ਹੀ ਸਕਦੀ ਆ।
because Yeah. ਆਪਾਂ ਵੀ ਆਪਾਂ ਇਸ ਚ ਕੰਮ ਵੀ ਕਰਦੇ, ਆਪਾਂ ਨੂੰ ਪਤਾ ਕਿ ਐਡਿਕਸ਼ਨ ਸ਼ਰਾਬ ਦੀ ਹੈ, Exactly. ਡਰਿੰਕ ਦੀ ਹੈ, ਕਿ ਕਿਸੇ ਵੀ ਚੀਜ਼ ਦੀ ਐਡਿਕਸ਼ਨ ਆ ਮੈਂ ਲੇਟਲੀ ਮੈਨੂੰ ਹਾਂਜੀ। ਪਤਾ ਕਿ ਮੈਂ ਕਾਫੀ ਹੈਲਥ ਇਸ਼ੂਜ਼ ਦੇ ਵਿੱਚੋਂ ਗਈ ਤੇ ਯੋਗਰਟ ਛੱਡਣਾ ਪੈ ਗਿਆ। ਯੋਗਰਟ ਮੈਨੂੰ ਦਹੀਂ ਬਹੁਤ ਆਲ ਆਫ ਅਸ ਵੀ ਨੋ ਕਿ ਪੰਜਾਬ Yeah. ਦੇ ਵਿੱਚ ਅਸੀਂ ਦਹੀਂ ਤੇ ਸਾਡੀਆਂ ਮਦਰਸ ਕਿਵੇਂ and when oh my god, it's been I think a year and maybe a year and a half, ਮੈਨੂੰ ਹਜੇ ਵੀ ਮੈਂ ਯੋਗਰਟ ਨੂੰ ਦੇਖਦੀ ਹਾਂ ਨਾ, it's like alcohol for me, because Yeah. ਪਤਾ ਨਹੀਂ ਲੱਗਦਾ, ਮੈਨੂੰ ਕੰਟਰੋਲ ਨਹੀਂ ਹੁੰਦਾਗਾ that I go and ਮੈਂ ਕਈ ਵਾਰ ਮੈਂ like I know I don't have it be 2-3 months and then I see it and then I'm just like oh my god, I can't control it. It's like after 3 months ਮੇਰਾ relapse ਕਈ ਵਾਰ ਹੋ ਜਾਂਦਾ, so ਹਾਂਜੀ। I Yeah. understand because it's addiction, Exactly. ਮੇਰੇ ਜੀਭ ਦਾ ਜਿਹੜਾ ਟੇਸਟ ਆ, ਮੇਰੀ ਟੰਗ ਆ, it's just because it was part of my life for so long, ਹੈ And it is, sorry, this is like a really good point too, ਕਿ ਜਿਹੜੀ addiction ਹੁੰਦੀ ਆ, like multifaceted. I mean, ਕਈ ਚੀਜ਼ਾਂ ਉਹਦੀ apart ਹੁੰਦੀ ਆ, right? So the physical dependence ਹੁੰਦੀ, ਪਰ mental ਵੀ ਹੁੰਦੀ ਆ, like ਜਦੋਂ ਤੁਸੀਂ ਇੰਨੇ ਸਾਲ ਕੁਛ ਕਰੀ ਗਏ ਆ ਤੇ ਤੁਸੀਂ ਹਟਣ ਦੀ ਕੋਸ਼ਿਸ਼ ਕਰਦੇ ਆ, ਉਹ mental game, that mental struggle is also part of addiction. So like even ਉਹ ਸਮਝਣਾ ਕਿ ਹੁਣ like ਜਦੋਂ ਕਿਸੇ ਨੇ ਕਈ ਸਾਲ, ਜਿਵੇਂ ਹੁਣ ਤੁਸੀਂ ਕਈ ਸਾਲ ਦਹੀਂ ਖਾਦਾ ਆ, ਜਾਂ ਤੁਸੀਂ ਕਿਸੇ ਨੇ ਇੰਨੇ ਸਾਲ ਸ਼ਰਾਬ ਪੀਤੀ ਆ, ਤੇ ਉਹ ਛੱਡਣਾ ਤੇ ਉਹ ਚੀਜ਼ ਨੂੰ let go ਕਰਨੀ, it's really difficult, right? So ਜਦੋਂ ਅਸੀਂ ਸੋਚਦੇ ਹਾਂ ਲੋਕਾਂ ਦੀ addiction ਬਾਰੇ, like I know like ਪਰਿਵਾਰਾਂ ਦੇ ਫੈਨ ਬਹੁਤ ਔਖਾ ਹੁੰਦਾ ਕਿ ਇਹ ਬੰਦਾ ਕਿਉਂ ਨਹੀਂ ਛੱਡਦਾ, ਇਹ ਬੰਦਾ ਨੂੰ ਕਿਉਂ ਨਹੀਂ ਸਮਝ ਲੱਗਦੀ ਕਿ ਇਹ ਮਾੜੀ ਗੱਲ ਆ, right? But it's so complicated. Like ਜਿਹੜੇ ਅਸੀਂ brain ਦੇ ਵਿੱਚ pathways ਬਣਾਉਂਦੇ ਆ, like ਜਦੋਂ ਮੈਂ ਆਹ ਗੱਲ ਕਰਦੇ ਆ, ਸਾਨੂੰ dopamine ਮਿਲਦੀ ਆ, good feeling ਮਿਲਦੀ ਆ, ਉਹ pathway ਨੂੰ change ਕਰਨ ਨੂੰ brain ਦੇ ਵਿੱਚ ਬਹੁਤ ਔਖਾ ਹੁੰਦਾ, ਬਹੁਤ ਚਿਰ ਲੱਗਦਾ ਆ। Yeah, it's just because ਮੈਂ addiction ਨੂੰ I think ਇੰਨੀ deeply ਨਹੀਂ ਸੀ ਸਮਝਿਆ ਜਿੰਨੀ deeply ਜਦੋਂ ਮੈਂ ਆਪ through ਗਈ। It's just yogurt, but it's just so like ਜਿਹੜੀ addiction ਉਹ ਕਿੰਨਾ ਤੁਹਾਨੂੰ take over ਕਰ ਲੈਂਦੀ ਹੈ ਤੁਹਾਡਾ almost ਆਪਦੇ ਤੇ sometimes even like in terms of, because I know ਕਿ I had to quit donuts, I had to quit all type of sugars, and ਮੈਂ ਜਦੋਂ Bavenjit ਕਈ ਵਾਰ ਮੈਂ gatherings ਤੇ ਜਾਂਦੀ ਸੀ ਨਾ, ਮੈਨੂੰ ਇੰਨੀ isolation feel ਹੁੰਦੀ ਸੀ, and almost at one point ਮੈਨੂੰ ਕਿਸੇ ਦੇ ਪ੍ਰੋਗਰਾਮਾਂ ਤੇ, ਮੈਨੂੰ ਕੋਈ ਕਿਸੇ ਬਰਥਡੇ ਪਾਰਟੀ ਸੇ ਮੈਨੂੰ ਜਾਣਾ ਔਖਾ ਲੱਗਦਾ ਸੀ, I didn't want to go, I didn't want to face anybody, it was so and that yeah, because I mean ਉੱਥੇ ਕੀ ਹੁੰਦੀ ਹੈ, dairy products, gluten, and then butter, sugar, what do you do, right? ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਸੋ ਜਿਵੇਂ ਤੁਸੀਂ ਪੁਆਇੰਟ ਬਣਾਇਆ ਕਿ ਆਪਾਂ ਅਕਸਰ ਨਾ ਜਿਹੜੇ ਫੈਮਿਲੀ ਹੁੰਦੀ ਉਹ ਟਾਇਰਡ ਤੇ ਐਗਜ਼ੌਸਟ ਹੋ ਗਈ ਹੁੰਦੀ ਆ, because really it's so hard reminding adult every day, don't drink, and then they like they 3 month ਤੋਂ ਨਹੀਂ drink ਕਰਦੇ, ਫਿਰ ਉਹ relapse ਹੋ ਜਾਂਦੇ। I totally get it, because it's like ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਡੋਨਟ ਤੁਹਾਡੇ ਮੂੰਹ ਚ ਪੈ ਜਾਂਦਾ ਹੈ, ਜਦੋਂ it's just such an unconscious process, and it's like will power ਲੱਗਦੀ ਹੈ ਨਾ, I mean I don't know, and there's sometimes ਜਿਹੜੀ ਉਹ will power ਆ ਤੁਸੀਂ use ਕਰਕੇ ਤੁਸੀਂ ਆਪਦੇ ਆਪ ਨੂੰ ਪੁੱਲ ਕਰ ਲੈਂਦੇ ਹੋ, it's like a vacuum that sucks you, time ਤੇ ਤੁਸੀਂ, and ਇਸ ਕਰਕੇ I think ਉਹ ਵੀ ਬਹੁਤ ਜ਼ਰੂਰੀ ਹੈ ਨਾ ਕਿ as a family ਆਪਾਂ ਇਹ ਚੀਜ਼ ਸਮਝੀਏ ਵੀ ਜਦੋਂ ਆਪਾਂ ਕਿਸੇ ਦੀ alcohol addiction, ਮੈਂ ਅਕਸਰ ਕਹਿੰਦੀ ਹੁੰਦੀ ਕਿ ਆਪ ਦੇ ਵਿੱਚ ਇੱਕ ਆਦਤ ਦੇਖੋ ਜਿਹੜੀ ਤੁਹਾਡੇ ਤੋਂ ਨਹੀਂ ਛੁੱਟਦੀ, that's very good, yeah. Even if you're like yelling at your kid, like even that's hard. It's true, right? Like I say, that's a really good point, because ਜਿਵੇਂ ਹੁਣ ਜਦੋਂ ਕਿਸੇ ਨੂੰ help ਕਰਨਾ ਹੁੰਦਾ addictions ਦੇ ਵਿੱਚ, very hard, like it's very taxing, ਪਰ good ਚੀਜ਼ ਨੂੰ remind ਕਰਨ ਨੂੰ ਕਿ ਜਿਹੜੀ ਇਹ ਗੱਲ ਹੈਗੀ ਕਈ ਵਾਰੀ ਵੱਸਦੀ ਨਹੀਂ ਹੁੰਦੀ, like it's so ingrained, and so it's very good example ਕਿ ਆਪਦੇ ਆਪ ਵਿੱਚ ਦੇਖੋ, ਕੋਈ ਤੁਸੀਂ ਚਾਹ ਛੱਡਣੀ ਹੋਵੇ, ਤੁਹਾਨੂੰ ਕਿੰਨਾ ਔਖਾ ਲੱਗਦਾ, ਕਿ ਇਹੀ ਬੰਦੇ ਨੂੰ ਇੰਨਾ ਔਖਾ ਲੱਗਦਾ, of course ਜਿਹੜੀ ਉਹਦੀ addiction ਆ, it's more like ਨੁਕਸਾਨ ਵਾਲੀ ਗੱਲ ਆ, ਪਰ ਫਿਰ ਵੀ ਜਿਹੜੀ journey ਹੈਗੀ ਆ ਛੱਡਣ ਦੇ ਵਿੱਚ, it's just as hard, it's a habit, right? ਕਿ ਕਿੰਨੀਆਂ ਸਾਲਾਂ ਦੀ habit ਆ। And because ਜਿਹੜੀ journey as a family ਅਸੀਂ ਸਮਝਦੇ ਹੀ ਨਹੀਂ, we don't know what alcohol, we just think ਵੀ ਜਦੋਂ ਅਸੀਂ ਕਿਸੇ ਦੀ ਸ਼ਰਾਬ ਛਡਾਉਣੀ ਆ, you just say no drink, I mean if it was easy, for example diabetes, if it was so easy ਆਪਾਂ ਨੂੰ ਕਹਿ ਦਿੰਦੇ ਕਿ ਜਿਹੜੇ diabetic patients ਆ ਕਹਿ ਦਿੰਦੇ ਸ਼ੂਗਰ ਨਹੀਂ ਖਾਣੀ, but that doesn't mean they stop right away, good point. so it's just like it's so hard, so I think ਕਈ ਵਾਰ ਨਾ Bavenjit, like
and also I want you to be ਥੋੜਾ ਤੁਸੀਂ ਵੀ ਉਹਦੇ ਬਾਰੇ ਦੱਸੋ ਕਿ ਜਿਹੜੀਆਂ ਫੈਮਲੀਜ਼ ਆ ਉਹ ਡੈਮੇਜ ਕਿਵੇਂ ਕਰ ਦਿੰਦੀਆਂ ਕੋਈ ਬਾਹਰ ਨਿਕਲਣਾ ਵੀ ਚਾਹੁੰਦਾ ਵਾ ਇਸ alcohol addiction ਹਾਂਜੀ yeah and I that's a like it's just because ਜਿਹੜਾ ਮੈਂ ਜਦੋਂ ਮੈਂ ਵੀ you know I quit sugar and I quit dairy products ਤੁਹਾਡੇ ਆਲੇ ਦੁਆਲੇ ਦਾ ਜਿਹੜਾ ਲੋਕ ਕਿੰਨਾ ਇਨਫਲੂਐਂਸ ਕਰਦੇ ਆ because ਕਈ ਹਾਂਜੀ ਕਹਿ ਦਿੰਦੇ ਕਿ ਨਹੀਂ ਨਹੀਂ ਥੋੜੀ ਜਿਹੀ ਖਾ ਲਾ ਥੋੜੀ ਨਾ ਕੀ ਫਰਕ ਪੈਣਾ ਕੁਝ ਨਹੀਂ ਹੋਣਾ but they yeah don't understand like your relationship with is very dysfunctional ਤੁਸੀਂ ਦੋ ਤੇ ਨਹੀਂ ਸਟਾਪ ਹੋਣਾ ਫਿਰ ਤੁਹਾਡੀ ਬਾਡੀ ਨੇ ਸਫਰ ਕਰਨਾ they don't understand ਪਰ ਮੈਂ ਵੇਖਿਆ ਮੈਂ ਸੋਚਦੀ ਹੁੰਦੀ ਸੀ ਕਿ ਨਹੀਂ ਜੇ ਕਿਸੇ ਨੂੰ ਤੁਸੀਂ ਨਾ ਕਹਤੀ no like ਲੋਕਾਂ ਪਰ I realized when it comes to your addiction like whatever ਕੋਈ ਵੀ addiction ਹੈ ਜਿਵੇਂ ਤੁਸੀਂ ਕਿਹਾ ਚਾਹ ਦੀ ਆ ਖਾਸੇ ਦੀ ਵੀ ਆ ਜਦੋਂ ਤੁਹਾਡੀ addiction ਆ ਗਈ ਨਾ ਦੂਸਰੇ ਲੋਕਾਂ ਦਾ ਇਨਫਲੂਐਂਸ ਪ੍ਰੈਸ਼ਰ ਬਹੁਤ ਤੁਸੀਂ ਮਹਿਸੂਸ ਕਰਨ ਲੱਗ ਜਾਂਦੇ ਹੋ suddenly for some reason yeah tell me that's yeah I think it's a really good point how can ਪਰਿਵਾਰ ਕਿੱਦਾਂ support ਕਰੂਗਾ ਉਹੀ ਬੰਦੇ ਨੂੰ ਜਿਹੜੇ ਸ਼ਰਾਬ ਛੱਡਣਾ ਚਾਹੁੰਦੇ ਆ ਤੇ ਵੱਡੀ ਗੱਲ ਹੈਗੀ ਸਮਝਣਾ ਕਿ ਕਿੰਨਾ ਔਖਾ right but it's I don't have to think about that because ਹੁਣ ਜਦੋਂ ਪਰਿਵਾਰ ਹੁੰਦਾ ਵੀ ਆ ਜਿਵੇਂ ਬਹੁਤ ਪਿਆਰ ਵੀ ਦਿੰਦੇ ਆ ਕਈ like for so long you give a lot of love ਤੁਸੀਂ ਬਹੁਤ ਪਿਆਰ ਦਿੰਦੇ ਆ ਤੁਸੀਂ ਕੋਸ਼ਿਸ਼ ਕਰਦੇ ਹੋ ਪਰਸਨ ਨੂੰ ਹੈਲਪ ਕਰਨ ਦੀ ਉਹਨਾਂ ਨੂੰ ਹੌਸਲਾ ਦੇਣ ਲਈ ਕਿ ਤੁਸੀਂ ਛੱਡ ਵੀ ਸਕਦੇ ਹੋ ਤੁਸੀਂ ਆ ਨਾ ਕਰੋ ਤੁਸੀਂ ਸਪੋਰਟ ਬਣਦੇ ਆ ਪਰ ਇੱਕ ਟਾਈਮ ਤੇ ਨਾ usually ਸਾਨੂੰ ਪਤਾ ਹੈਗਾ ਜਿਹੜੀ especially alcohol ਦੀ ਜਰਨੀ ਦੇ ਵਿੱਚ we call it remaining relapsing disease ਸਾਨੂੰ ਪਤਾ ਆ ਕਿ most time ਜਦੋਂ ਕੋਈ quit ਕਰੂਗਾ ਉਹ ਮੁੜ ਕੇ ਪੀਣ ਲੱਗੂਗੇ quit ਕਰੂਗੇ ਮੁੜ ਕੇ ਪੀਣ ਲੱਗੂਗੇ ਬਹੁਤ ਚਿਰ ਲੱਗਣਾ until they finally stop ਕਈ ਉਦੋਂ ਹੀ ਛੱਡ ਸਕਦੇ ਆ ਪਰ mostly ਸਾਨੂੰ ਪਤਾ ਹੈਗਾ ਕਿ ਇਹ disease is remaining relapsing ਕਿ ਇੱਕ ਨਾ ਟਾਈਮ ਆਊਗਾ ਜਿੱਥੇ ਉਹ ਪੀਓਗੇ and I think ਜਿੱਦਾਂ ਪਰਿਵਾਰ ਹੁੰਦਾ ਆ ਉਹ ਸਭ ਤੋਂ ਔਖੀ ਚੀਜ਼ ਹੁੰਦੀ ਦੇਖਣ ਕਈ ਵਾਰੀ ਤੁਸੀਂ ਸੋਚਦੇ ਹੁਣ 3 ਮਹੀਨੇ ਨਹੀਂ ਪੀਤੀ like ਬਹੁਤ ਬੱਚੇ ਹੁਣ ਕਿਉਂ ਮੁੜ ਕੇ ਪੀਤੀ ਆ why right and ਉਹਦੇ ਨਾਲ ਫਿਰ ਅਸੀਂ ਗੁੱਸੇ ਹੁੰਨੇ ਆ ਅਸੀਂ ਝਿੜਕਦੇ ਆ ਅਸੀਂ ਪਿਆਰ ਨਹੀਂ ਦਿੰਦੇ ਉਹ ਟਾਈਮ ਦੇ ਵਿੱਚ ਤੇ ਫਿਰ ਉਹ ਬੰਦਾ ਸਮਝਦਾ ਕਿ ਚਲੋ ਹੁਣ ਮੈਂ I already like you know messed up ਮੈਂ already fail ਹੋ ਗਿਆ ਤਾਂ ਚਲੋ ਅਸੀਂ ਪੀ ਜਾਂਦੇ ਆ right so but also ਮੈਨੂੰ also understanding ਹੈਗੀ ਕਿ ਪਰਿਵਾਰ ਦੇ ਕਿੰਨਾ ਔਖਾ ਦੇਖਣ ਲਈ ਚੀਜ਼ ਨੂੰ so I think ਜਿਹੜੀ ਇਹਦੀ ਸਮਝਣਾ ਆ addiction ਨੂੰ ਬਹੁਤ ਵੱਡੀ ਗੱਲ ਆ as a family member ਕਿ ਸਮਝਣੋ ਕਿ ਇਹ journey is like you said find something in yourself ਕਿ ਉਹ ਤੁਹਾਨੂੰ ਔਖੀ ਜੀ ਚੀਜ਼ ਲੱਗਦੀ ਆ ਤੇ ਉਹ compassion show ਕਰੋ ਉਸ ਬੰਦੇ ਨੂੰ ਕਿ ਜਦੋਂ ਉਹ ਵੀ ਇਹ process ਤੋਂ ਜਾਂਦੇ ਆ ਉਹਨਾਂ ਨੂੰ ਕਿੰਨੀ will power ਚਾਹੀਦੀ ਆ and I think ਜਿਹੜੀ ਹੋਰ ਤੁਸੀਂ ਗੱਲ ਕਰਦੇ ਆ ਜਿਹੜੀ detrimental part ਦੀ ਆ ਹੁਣ I think mostly ਉਹ ਹੁੰਦਾ ਆ ਜਦੋਂ ਹੁਣ ਇਹ ਬੰਦਾ ਕੋਈ social setting 'ਚ ਜਾਂਦੇ ਆ ਜਾਂ ਕੋਈ ਪਾਰਟੀ ਨੂੰ ਜਾਂਦੇ ਆ ਜਾਂ ਗੈਦਰਿੰਗ ਨੂੰ ਜਾਂਦੇ ਆ ਉਤੋਂ ਕਿਉਂ ਕਰਕੇ ਸਾਡੇ ਲੋਕਾਂ ਨੂੰ ਪਤਾ ਨਹੀਂ ਕਿ alcohol addiction ਕੀ ਆ ਅਸੀਂ ਹਮੇਸ਼ਾ ਕਹਿੰਦੇ ਆ ਨਹੀਂ ਪੀ ਲਾ ਇੱਕ ਪੀ ਲਾ ਕੀ ਹੋਣ ਲੱਗਿਆ ਤੁਹਾਨੂੰ ਉਹ ਨਹੀਂ ਸਮਝਦੇ ਕਿ ਇਸ ਬੰਦੇ ਨੂੰ ਬਹੁਤ ਕੁਝ ਹੋ ਸਕਦਾ ਇੱਕ ਪੀ ਦੇ ਤੌਰ ਤੇ ਕਈ ਵਾਰ ਸਾਈਡ ਤੇ ਬੈਠ ਜੀ ਤੂੰ ਨਾ ਪੀ ਤੂੰ ਸਾਈਡ ਤੇ ਬੈਠ ਜੀ you know ਤੇ ਤੂੰ ਉਹਨਾਂ ਕੋਲ ਨਹੀਂ ਜਾਣਾ ਤੂੰ ਸਾਈਡ ਤੇ ਪੀ ਜੀ yeah and it's not fair to that person right when ਜਦੋਂ ਉਹ person struggle ਕਰਦਾ ਇੰਨਾ ਉਸ settings ਜਾ ਕੇ of course ਉਹਨਾਂ ਦਾ ਜੀ ਕਰਨਾ of course ਜੇ ਉਹਨਾਂ ਨੇ ਕਿਸੇ ਨੇ ਕਿਹਾ ਕਿ ਇੱਕ ਤੂੰ ਪੀ ਲਾ and especially ਸਾਡੇ community ਦੇ ਵਿੱਚ ਜਿੱਥੇ ਇੰਨੀ ਅਸੀਂ meaning attach ਕੀਤਾ ਹੋਇਆ ਪੀਣ ਦੇ ਵਿੱਚ right ਜੇ ਤੁਸੀਂ ਨਹੀਂ ਪੀਂਦੇ ਤੁਸੀਂ ਖੁਸ਼ ਨਹੀਂ ਹੈਗੇ ਜੇ ਤੁਸੀਂ ਨਹੀਂ ਪੀਂਦੇ ਤੁਸੀਂ ਸਾਡੇ ਨਾਲ celebrate ਗੱਲ ਨਹੀਂ ਕਰਦੇ ਤੁਸੀਂ ਆਪਦੇ ਆਪ ਨੂੰ ਵੱਡਾ ਸਮਝਦੇ ਆ like you know like there's so many connotations ਇਹ ਗੱਲ ਤੇ codes that ਆਪਾਂ as a culture follow ਕਰਦੇ ਆ unknowing unconscious yeah you know so I think like even yeah sorry ਮੈਂ ਕਹਿਣਾ ਸੀ ਕਿ like I think in ਪਰਿਵਾਰਾਂ ਦੇ ਵਿੱਚ ਜਦੋਂ ਕੋਈ ਸ਼ਰਾਬ ਛੱਡਣ ਦੀ ਕੋਸ਼ਿਸ਼ ਕਰਦੇ ਆ ਜਾਂ ਉਹ ਜਰਨੀ ਤੇ ਹੈਗੇ ਆ it's very important to recognize ਕਿ ਉਹਦੇ triggers ਕਿੱਥੇ ਆ ਉਹ ਕਿੱਥੇ ਜਾ ਸਕਦੇ ਜਿੱਥੇ they feel comfortable and how can you support them feel comfortable in that spot right ਜੇ ਤੁਸੀਂ family gathering ਨੂੰ ਜਾਣਾ ਵੀ ਆ ਜੇ ਚਲੋ ਹੁਣ ਉਹ ਨਹੀਂ ਪੀਣਾ ਚਾਹੁੰਦੇ ਤੇ ਸਾਰੇ ਬੰਦੇ ਪੀਂਦੇ ਆ ਫਿਰ ਤੁਸੀਂ ਉਹਦੇ ਨਾਲ ਖੜੇ ਹੋਵੋ ਤੁਸੀਂ ਉਹਦੇ ਨਾਲ ਗੱਲ ਕਰੋ ਉਹਦੀ support ਬਣੋ right ਜਿਹਨੂੰ ਉਹਨੂੰ ਇਕੱਲੇ ਛੱਡਣਾ ਕਿ ਹੁਣ ਇਕੱਲੇ ਵੀ ਛੱਡਣਾ ਤੁਸੀਂ ਪੀਓ ਨਾ ਉਹ ਔਖਾ ਆ ਉਸ ਬੰਦੇ ਲਈ ਜਿਵੇਂ ਤੁਸੀਂ ਵੀ I think ਆਪਾਂ ਇਹ like it's so massive it's so big ਤੇ ਅਸੀਂ grasp ਨਹੀਂ ਕਰ ਰਹੇ ਪੂਰੀ ਤਰ੍ਹਾਂ as a community and even as a family because alcohol addiction ਇਹ ਪਹਿਲਾਂ ਤਾਂ ਇਹਦੇ ਵਿੱਚ ਕਿੱਦਾਂ ਰਹਿੰਦੇ ਅਸੀਂ it's hard you know ਕਈ ਵਾਰ ਮੇਰੇ ਕੋਲ client ਆਉਂਦੇ ਕਈ ਵਾਰ wife ਹੁੰਦੀ ਹੈ ਤੇ ਉਹ ਕਹਿਣਗੇ ਕਿ ਮੈਂ ਇਹਨੂੰ ਕਿਹਾ ਕਿ ਸਿਰਫ ਤੂੰ 2 ਡਰਿੰਕ ਲਾ ਲਿਆ ਕਰ you know ਤੂੰ 3 ਡਰਿੰਕ ਲਾ ਲਿਆ ਕਰ ਮੈਨੂੰ ਕੋਈ ਪ੍ਰੋਬਲਮ ਨਹੀਂ
ਹਾਂਜੀ ਵੱਧ ਨਹੀਂ I'm like you ਤੁਸੀਂ ਅੰਡਰਸਟੈਂਡ ਨਹੀਂ ਕਰ it's a relationship ਹਾਂਜੀ you know yeah it's not about one or two drink ਪਰ ਇਹਨਾਂ ਦੀ relationship alcohol ਉਹ solve ਨਹੀਂ ਕਰਨੀ problem ਉਹਨੇ right ਹਾਂਜੀ so I think yeah as a family and ਜਿਵੇਂ ਤੁਸੀਂ ਕਿਹਾ ਕਿ relapse ਹਿੱਸਾ ਹੋਣਾ ਵਾ ਹਾਂਜੀ ਇਹ yeah ਇੱਕ ਜਰਨੀ ਦਾ ਹਿੱਸਾ ਵਾ ਜਦੋਂ ਤੁਸੀਂ ਕਿਸੇ ਚੀਜ਼ ਨੂੰ ਛੱਡਦੇ ਆ ਤੁਸੀਂ ਥੋੜੇ ਟਾਈਮ ਲਈ ਛੱਡਦੇ ਆ ਫਿਰ ਬੈਕ ਉਹਦੇ ਤੇ ਜਾਂਦੇ ਆ ਫਿਰ ਛੱਡਦੇ ਆ ਫਿਰ ਬੈਕ ਉਹਦੇ ਤੇ ਜਾਂਦੇ ਬਿਕਾਜ਼ ਅਕਸਰ ਜਦੋਂ ਫੈਮਲੀਜ਼ ਆ ਜਾਂਦੀਆਂ ਕਹਿਣਗੀਆਂ ਨਹੀਂ ਇਹ ਰਿਕਵਰੀ ਹੋਮ ਦੇ ਵਿੱਚ ਵੀ ਰਹੇ ਸੀ ਸਾਲ ਕੋਈ ਫਰਕ ਨਹੀਂ ਪਿਆ we don't I'm like think about it ਇੱਕ ਸਾਲ ਉਹਨਾਂ ਨੇ ਨਹੀਂ ਪੀਤੀ that's big yeah you that's true know like that is really big and ਤੁਸੀਂ ਉਸ ਚੀਜ਼ ਨੂੰ ignore ਕਰਤਾ and then you just picked up this one day he picked up a glass you have to understand 1 year he was or even for 20 days yeah you know I ਉਹ ਚੀਜ਼ think ਹਾਂਜੀ 20 days ਲਈ ਵੀ ਜੇ ਕੋਈ clean ਆ and then 21st day ਤੇ ਨਾ imagine ਕਰੋ ਵੀ ਉਹ 20 days ਉਹਦੇ ਲਈ that's still a win for him That's true. I think just to see highlight kar diya gala, it's important to celebrate the wins. Like choti choti gal nu ਤੁਸੀਂ celebrate ਕਰੋ ਕਿ ਤੁਸੀਂ ਕੀਤਾ ਸੀ like encouraging ਬਨੋ right ਹੁਣ ਤੁਸੀਂ like ਤੁਸੀਂ ਨਹੀਂ ਮੀਨਾ ਪੀ ਤਾਂ ਬਹੁਤ ਚੰਗੀ ਗੱਲ ਸੀ like that's so I'm proud of you like give support I think ਸਾਡੀ community ਦੇ ਵਿੱਚ ਵੀ ਸੀ ਸਾਨੂੰ ਔਖਾ ਲੱਗਦਾ like ਪਿਆਰ ਦਿਖਾਉਣ ਨੂੰ ਜਾਂ encouragement ਵਾਲੇ word ਦੇਣ ਨੂੰ right ਹੁਣ ਜਦੋਂ ਕੋਈ ਕਰਦਾ ਵੀ ਆ ਤਾਂ ਅਸੀਂ ਉਹਨੂੰ just ਉਹ like ਉਹਨੂੰ acknowledge ਨਹੀਂ ਕਰਦੇ ਪਰ ਜਦੋਂ ਉਹ ਬੁਰੀ ਚੀਜ਼ ਕਰਦਾ ਆ ਜਦੋਂ ਉਹ ਸ਼ਰਾਬ ਪੀਂਦਾ ਆ ਫਿਰ ਅਸੀਂ ਬਹੁਤ ਕੁਝ ਕਹਿੰਦੇ ਆ ਸੋ ਉਹ ਪਰਸਨ ਨੂੰ ਲੱਗਦਾ ਕਿ ਜਿਹੜੀ ਮੇਰੇ ਪਰਿਵਾਰ ਹੈ ਜਾਂ ਮੇਰੇ ਫੈਮਿਲੀ ਮੈਂਬਰਸ ਹੈ ਜਸਟ ਮੈਨੂੰ ਹੇਟ ਕਰਦੇ ਆ ਰਾਈਟ they never get encouragement so I think ਉਹਦੇ ਵਿੱਚ ਵੀ important ਹੈਗਾ like family members ਨੂੰ ਜਦੋਂ ਉਹ ਚੰਗੀ ਗੱਲ ਕਰਦੇ ਆ ਉਦੋਂ ਉਹਨੂੰ celebrate ਕਰੋ ਉਹ acknowledge ਕਰੋ doesn't mean ਤੁਸੀਂ you can also acknowledge when they drink that ਚਲੋ ਉਹ ਗੱਲ upsetting ਆ ਪਰ ਦੋਨੇ ਚੀਜ਼ਾਂ acknowledge ਕਰੋ not just one yeah and don't because ਇਹ ਚੀਜ਼ ਦਾ ਬਹੁਤ ਆ ਕਿ lose hope ਕਰ ਲੈਣਾ ਵੀ just because like no and then for the rest I mean it alcohol addiction ਏਦਾਂ work ਨਹੀਂ ਕਰਦੀ ਕੋਈ ਵੀ addiction ਕਰੂਗੀ ਜੇ ਤੁਸੀਂ ਕਹੋਗੇ ਕਿ ਇੱਕ ਡੇ ਦੇ ਵਿੱਚ ਕੋਈ clean ਹੋ ਜਾਏ and then never make a mistake you know like your job is not to become perfect but your job is to be increase ਕਰੋ ਤੁਹਾਡੇ periods of sobriety that's how with clients I said you know ਤੁਸੀਂ increase so basically ਜਿਵੇਂ ਹੁਣ ਆਪਣੇ podcast ਦੇ viewers ਦੇਖ ਰਹੇ ਆ ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਜਿਹੜੇ relapses ਆ ਉਹਨਾਂ ਨੂੰ acknowledge ਕਰੋ ਕਿ ਉਹ ਜਦੋਂ ਕਲੀਨ ਹੋਣਗੇ ਜਦੋਂ ਛੱਡਣਗੇ ਉਹ ਤੇ ਕਈ ਇਹੋ ਜਿਹੇ ਟਾਈਮ ਆਉਣਗੇ ਜਿੱਥੇ ਉਹਨਾਂ ਦਾ ਪੀਣ ਨੂੰ ਜੀ ਕਰੂਗਾ ਤੇ ਪੀ ਵੀ ਸਕਦੇ ਨੇ ਹੋ ਸਕਦਾ ਉਹ ਤੇ ਉਹ ਚੀਜ਼ ਨੂੰ ਅਸੀਂ acknowledge ਕਰਨਾ ਵੀ ਉਹ ਇੱਕ ਜਰਨੀ ਦਾ ਹਿੱਸਾ ਵਾ it's a part of you know their quitting you know? It's a journey. To even celebrate if you know ਜੇ ਤੁਸੀਂ 20 days ਕਿਉਂਕਿ ਅਕਸਰ ਕਈ ਵਾਰ you know ਮੇਰੇ ਕੋਲ families ਆਉਂਦੇ ਤੇ ਉਹ ਕਹਿੰਦੇ ਕਿ ਨਹੀਂ ਇੱਕ ਮੰਥ ਹੀ ਕੀਤਾ ਇਹਨੇ ਬਸ ਇੱਕ ਮੰਥ ਤੋਂ ਬਾਅਦ ਫਿਰ like you know and ਇਹ ਬਹੁਤ ਵੱਡੀ ਚੀਜ਼ ਹੈ ਬੈਵਨਜੀਤ ਤੁਸੀਂ ਵੀ ਦੱਸ ਸਕਦੇ ਹੋ ਕਿ ਜਦੋਂ ਅਲਕੋਹਲ ਜਾਂ ਕੋਈ ਐਡਿਕਸ਼ਨ ਵਾਲਾ ਆਦਮੀ ਸ਼ਰਾਬ ਛੱਡਦਾ ਉਹਦੇ ਲਈ ਕ੍ਰਿਟਿਸਿਜ਼ਮ ਕਿੰਨਾ it's a deep wound ਕਿੱਡਾ ਵੱਡਾ ਜ਼ਖਮ ਪਾਉਂਦੀ ਹੈ criticism ਹਾਂਜੀ yeah I think like you said really important ਗੱਲ ਕਿ ਅਸੀਂ ਇਸ person ਦੀ relationship alcohol ਉਹ ਸਾਨੂੰ ਠੀਕ ਕਰਨੀ ਪੈਣੀ ਹੈ right and this is the same point like ਹੁਣ ਜਿਹੜੇ why do people drink ਸ਼ਰਾਬ like ਕਿਉਂ ਕੋਈ ਸ਼ਰਾਬ ਪੀਂਦਾ ਆ usually it's like stress mental health depression anxiety problems like that's why they're drinking right like ਉਹੀ ਗੱਲ ਤੋਂ ਇਹ drinking ਸ਼ੁਰੂ ਹੋਈ ਹੈ ਸੋ ਜਦੋਂ ਤੱਕ ਅਸੀਂ ਉਹ ਚੀਜ਼ਾਂ ਨੂੰ address ਨਹੀਂ ਕਰਦੇ ਤਾਂ ਫਿਰ ਉਹਨਾਂ ਦਾ ਇੱਛਾ drink ਕਰਨ ਨੂੰ ਹੋਣਾ ਹੀ ਹੈ right of course ਅਸੀਂ ਕਹਿੰਦੇ ਹਾਂ ਕਿ biologically body ਦੇ ਵਿੱਚ dependence ਹੈਗਾ ਉਹ ਇੱਕ ਹਿੱਸਾ ਹੈਗਾ ਆ ਜਿਹੜੇ ਦੂਜੇ mental ਹਿੱਸਾ ਆ ਉਹ ਵੀ ਇੱਕ ਹਿੱਸਾ ਆ there's so many parts to drinking and I think like it's really important ਹੁਣ ਜਦੋਂ ਕੋਈ same ਗੱਲ ਹੋਗੀ like ਜਦੋਂ ਕੋਈ ਛੱਡਦਾ ਆ ਅਸੀਂ ਨੂੰ criticize ਕਰਦੇ ਆ ਉਹਨਾਂ ਨੂੰ ਬੁਰਾ ਸਮਝਦੇ ਆ then ਉਹਨਾਂ ਦੀ probably ਜਿਹੜੀ ਇੱਛਾ ਹੈ drink ਕਰਨ ਨੂੰ ਉੱਪਰ ਨੂੰ ਜਾਂਦੀ because they're not being encouraged a lot of the times like it's self-confidence it's feeling love like ਕਿੰਨੀਆਂ ਗੱਲਾਂ ਹੁੰਦੀਆਂ mentally that ਜਦੋਂ ਕੋਈ ਸ਼ਰਾਬ ਪੀਂਦਾ ਉਹ ਗੱਲਾਂ ਨੂੰ ਉਹਨੂੰ ਲੱਗਦਾ ਕਿ ਉਹ ਚੀਜ਼ਾਂ ਭੁੱਲ ਜਾਂਦੀਆਂ ਆ ਜਾਂ ਉਹ ਠੀਕ ਹੋ ਜਾਂਦੇ ਆ so just giving love to that person ਉਹ person ਨੂੰ ਪਿਆਰ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ and ਮੈਂ also dismiss ਨਹੀਂ ਕਰਨਾ ਮੰਗਦੀ ਕਿ ਕਿੰਨਾ ਔਖਾ ਆ right ਹੁਣ ਜਦੋਂ ਤੁਸੀਂ family member ਆ it's not easy like ਜਿੱਦਾਂ and especially ਜਦੋਂ ਲੋਕਾਂ ਦੇ drinking habits ਨੁਕਸਾਨ ਵੀ ਕਰਦੇ if they're violent if they're abusive if they're you know dangerous like suffer ਕਰਦੀਆਂ ਤੁਹਾਡੀਆਂ ਰਿਲੇਸ਼ਨਸ਼ਿਪ ਕਰਦੀਆਂ ਤੁਸੀਂ
ਬਹੁਤ ਆਈ ਮੀਨ ਫਾਦਰ ਵੀ ਇੱਕ ਤੁਸੀਂ ਅਟੈਂਡ ਨਹੀਂ ਬਣ ਸਕਦੇ ਕਿ ਨਾ Exactly. ਹਸਬੈਂਡ ਅਟੈਂਡ ਹੋ ਸਕਦੇ ਹੋ ਕਿਉਂਕਿ ਰਿਲੇਸ਼ਨਸ਼ਿਪ ਤੁਹਾਡੀ ਨੈਗਲੈਕਟ ਹੋਣ ਲੱਗ ਜਾਂਦੇ ਨਾ ਜਿਹੜਾ ਕੋਈ ਤੇ ਚਾਹੇ ਤੁਹਾਡੇ ਬੱਚੇ ਆ ਚਾਹੇ ਤੁਹਾਡਾ ਬਿਕਾਜ਼ ਆਈ ਲਾਈਕ ਯੂ ਸੈਡ ਇਟਸ ਆਪਣੇ ਲਈ ਸ਼ਾਇਦ ਕਈ ਵਾਰ ਆਪਾਂ ਗੱਲ ਕਰਦੇ ਕਹਿਣਾ ਸੌਖਾ ਵਾ ਕਿ ਉਹਨਾਂ ਨੂੰ ਪਿਆਰ ਦਿਓ ਪਰ ਜਦੋਂ Yeah. ਡੇ ਐਂਡ ਨਾਈਟ ਉਸ ਇਨਸਾਨ ਨਾਲ ਰਹਿੰਦੇ Hmm. ਇਟਸ ਵੈਰੀ ਡਿਫਿਕਲਟ ਬਿਕਾਜ਼ ਜਿਹੜਾ ਜਿਵੇਂ ਫॉर ਐਗਜ਼ਾਮਪਲ ਲੈਟਸ ਇੱਕ ਵਾਈਫ ਵੀ ਰਹਿ ਰਹੀ ਆ ਉਹ ਹਾਂਜੀ ਵੀ ਸ਼ੀ ਇਜ਼ ਆਲਸੋ ਹੰਗਰੀ ਬਿਕਾਜ਼ ਨੋਬਡੀ ਇਜ਼ ਆਈ ਮੀਨ ਉਹਦੇ ਲਈ ਵੀ ਸਪੋਰਟ ਨਹੀਂ ਹੈਗੀ ਹਾਂਜੀ exactly. ਹਨਾ ਉਹਦੇ Yeah. ਲਈ ਵੀ ਜਿਸ Yeah. ਤੈਨੂੰ ਉਹਨੂੰ ਪਿਆਰ ਦੇਣਾ ਸੀ ਉੱਥੇ ਉਹਨੂੰ ਪਿਆਰ ਨਹੀਂ ਮਿਲ ਰਿਹਾ ਸੋ ਉਹ Exactly. ਫਰਸਟ੍ਰੇਟਡ ਆ ਬਿਕਾਜ਼ that would be a different ਕਿ ਜੇ ਆਲਰੇਡੀ ਉਹਨੂੰ ਪਿਆਰ ਕਿਤੋਂ ਮਿਲ ਰਿਹਾ ਵਾ ਯੂ نو Hmm. and then she's trying to be ਉਹ ਗਾਂ ਪਿਆਰ ਦੇ ਰਹੇ I mean ਉਹਨਾਂ ਦਾ ਵੀ she's also suffering because it's very Hmm. difficult ਕਿਸੇ addiction ਵਾਲੇ ਬੰਦੇ ਨਾਲ ਰਹਿਣਾ Yeah. Yeah. it's Very very difficult. And ਕਹਿਣਾ ਵੀ right like ਪਿਆਰ ਦਵੋ like it's ਕਹਿਣਾ ਸੌਖਾ ਔਰ ਕਰਨਾ ਔਖਾ ਕਿਉਂ ਕਰਕੇ there's so many integrated things and like you said like oftentimes ਸਾਡੇ community ਵਿੱਚ ਅਸੀਂ ਜਿਵੇਂ ਜਿਹੜੀ ਔਰਤ ਦੀ ਜਿਵੇਂ suffering ਨੂੰ ignore ਕਰਦੇ ਹਾਂ like ਨਹੀਂ ਤੂੰ ਰਹਿ ਤੂੰ support ਦੇ ਤੂੰ ਇਹਦੇ ਨਾਲ ਰਹਿ ਤੂੰ like ਕੰਮ ਕਰੀ ਇਹਦੀ ਘਰ ਬਣਾਇਆ yeah ਵਾ ਤੇਰੇ ਲਈ ਕਾਰ ਆ ਤੈਨੂੰ ਕਿਹੜੀ ਪ੍ਰੋਬਲਮ ਆ ਤੈਨੂੰ ਕੋਈ ਪ੍ਰੋਬਲਮ yeah ਤੂੰ ਵਧੀਆ ਕਰੀ ਜਾ ਇਟਸ ਓਕੇ ਜੇ ਪੀਂਦਾ ਤਾਂ ਪੀ ਲੈਂਦੇ yeah and that's ignoring it ਉਹ ਕਿੰਨੀ ਔਰਤ struggle ਕਰਦੀ ਹੈ and ਉਹਨੂੰ responsibility ਸਾਰੀ ਪਾਉਣੀ ਕਿ ਤੂੰ ਸਾਰਾ ਕੁਝ ਚੱਕ right ਇਹਦੀ help ਵੀ ਕਰ ਆ ਵੀ ਤੂੰ ਕੰਮ ਵੀ ਕਰ ਪੈਸੇ ਵੀ ਕਮਾ ਆ ਵੀ ਕਰ and um and that's not raise fair yeah children yeah but exactly children they take care ਕਰੋ ਸਾਰਾ ਕੁਝ ਕਰੋ and I think ਉਹ ਹੁਣ ਜਿਵੇਂ ਇਹ ਜੇ ਇਹ ਗੱਲ ਕਰਦੇ ਹਾਂ ਬਹੁਤ ਵੱਡੀ ਬਣ ਜਾਂਦੀ ਹੈ right like the questions about ਜਿਵੇਂ boundaries how much are you going to accept like ਕਿੰਨਾ ਕਿ ਤੁਸੀਂ ਕਿਸੇ ਦਾ ਕਰੋਗੇ ਜਦੋਂ ਤੱਕ ਤੁਹਾਨੂੰ ਪਤਾ ਕਿ ਮੇਰਾ ਵੀ ਹੁਣ ਨੁਕਸਾਨਦਾਇਕ ਹੋਣ ਲੱਗ ਗਿਆ ਕਿ ਮੈਂ ਨਹੀਂ ਕਰ ਸਕਦੀ and that's okay too like ਬਹੁਤ big thing in addictions too is ਜੇ ਕੋਈ ਬੰਦੇ ਨੇ ਚੇਂਜ ਹੋਣਾ ਆ it has to be from them ਉਹੀ ਬੰਦੇ ਨੂੰ ਸੋਚਣਾ ਪੈਣਾ ਕਿ ਮੈਂ ਚੇਂਜ ਬਣਾਉਣੀ ਆ ਤੁਸੀਂ ਕਦੇ ਨਹੀਂ ਇਹਨਾਂ ਨੂੰ ਚੇਂਜ ਕਰਾ ਸਕਦੇ ਤੁਸੀਂ ਕਦੇ ਨਹੀਂ like they're not going to change because of you they're not going to ਉਹਨਾਂ ਨੇ ਹਟਣਾ ਨਹੀਂ ਕਿਉਂਕਿ ਤੁਸੀਂ ਕੁਛ ਕਰੀ ਜਾਂਦੇ ਆ ਉਹਨਾਂ ਨੂੰ ਆਪ ਸੋਚਣਾ ਪੈਣਾ ਯੈਸ ਤੁਸੀਂ ਸਪੋਰਟ ਦੇਵੋ ਪਿਆਰ ਦੇਵੋ ਪਰ ਤੁਸੀਂ ਅੰਡਰਸਟੈਂਡ ਕਰੋ ਕਿ ਇਹ ਡਿਸੀਜਨ ਉਹ ਬੰਦੇ ਦੀ ਆ ਐਂਡ ਕਈ ਵਾਰੀ ਅਸੀਂ ਜਿਸ ਸੋਚੀ ਜਾਂਦੇ ਕਿ ਅਸੀਂ ਉਹ ਪਰਸਨ ਨੂੰ ਚੇਂਜ ਕਰ ਸਕਦੇ ਆ ਪਰ ਸੱਚੀ ਗੱਲ ਹੈ ਕਿ ਉਹਨਾਂ ਨੂੰ ਅੰਦਰੋਂ ਮਹਿਸੂਸ ਹੋਣਾ ਚਾਹੀਦਾ ਕਿ ਮੈਂ ਸਟਾਪ ਕਰਨਾ ਚਾਹੁੰਦਾ ਮੈਂ ਚੇਂਜ ਕਰਨਾ ਚਾਹੁੰਦਾ ਉਦੋਂ ਤੱਕ they're not going to change and in addiction that's a big thing like ਜਦੋਂ ਮੈਂ ਸਾਨੂੰ ਪੇਸ਼ੈਂਟ ਆਉਂਦੇ ਕਈ ਵਾਰੀ ਪੇਸ਼ੈਂਟ ਆਉਂਦਾ ਤੇ ਪਰਿਵਾਰ ਲਾ ਕੇ ਆਉਂਦੇ ਆ ਤੇ ਉਹ ਜਿਵੇਂ ਕਹਿੰਦੇ ਡਾਕਟਰ ਪਲੀਜ਼ ਸਾਡੀ ਹੈਲਪ ਕਰੋ ਇਹ ਪੀ ਜਾਂਦਾ ਇਹਦੀ ਸਾਰੀ ਜ਼ਿੰਦਗੀ ਖਰਾਬ ਹੁੰਦੀ ਆ ਤੁਸੀਂ ਇਹਨਾਂ ਨੂੰ ਹਟਾਓ ਤੇ ਅਸੀਂ ਉਹੀ ਗੱਲ ਕਹਿੰਦੇ ਕਿ ਅਨਫੋਰਚੂਨੇਟਲੀ ਲਾਈਕ ਜਿੰਨੇ ਚਿਰ ਤੱਕ ਇਹ ਬੰਦਾ ਇਹ ਪੇਸ਼ੈਂਟ ਸਾਨੂੰ ਕਹਿੰਦਾ ਨਹੀਂ ਕਿ ਅਸੀਂ ਹਟਣਾ ਮੰਗਦੇ ਆ ਜਾਂ ਸਾਡੀ ਕੋਈ ਇੱਛਾ ਹੈਗੀ ਹਟਣ ਨੂੰ ਸਾਨੂੰ ਪਤਾ ਕਿ ਅਸੀਂ ਹਟਾ ਨਹੀਂ ਸਕਦੇ ਜਦੋਂ ਅਸੀਂ ਕੋਈ ਵੀ ਦਵਾਈ ਦਈਏ ਆ ਵੀ ਦਈਏ like it has to be a part of their want yeah yeah I was just reading this Gabor Mate I'm sure ਤੁਸੀਂ ਉਹਨਾਂ ਨੂੰ ਕਦੇ he's a addiction specialist ਤੇ ਉਹਨਾਂ ਨੇ ਨਾ ਇੱਕ ਬਹੁਤ ਵਧੀਆ ਕਹੀ ਤੇ I think maybe ਸ਼ਾਇਦ ਸਾਡੇ ਕਲਚਰ 'ਚ ਤਾਂ ਉਹ ਚੀਜ਼ ਐਕਸੈਪਟ ਕਰਨੀ ਹੈ ਜੋ ਕਿ ਉਹ ਕਹਿੰਦੇ ਕਿ ਜਦੋਂ ਆਪਾਂ ਕਿਸੇ ਨੂੰ ਬਦਲਦੇ ਆ ਕਈ ਵਾਰ ਆਪਾਂ ਜਿਹੜਾ ਡੈਮੇਜ ਆ ਬਹੁਤ ਜ਼ਿਆਦਾ ਇਨਫਲਿਕਟ ਜ਼ਿਆਦਾ ਕਰ ਦਿੰਦੇ ਆ and it's true in a relationship when you try to change people because ਲੋਕ force feel ਕਰਦੇ force pressurize ਆ and ਜਿਹੜਾ force ਤੇ pressurize ਦਾ ਇਹ ਤਾਂ addiction ਦੇ ਵਿੱਚ ਉਦੋਂ ਵੀ it's just really I mean it's really it's not I mean it's not gonna help the situation so he said ਜ਼ਿਆਦਾ ਤੁਸੀਂ ਐਵੇਂ ਕਿ ਉਸ ਬੰਦੇ ਦੀਆਂ ਜਿਹੜੀਆਂ ਜਿਵੇਂ ਆਪਾਂ ਕਿਹਾ ਕਿ ਰੀਲੈਪਸ ਵੀ ਕਰਦਾ ਵਾ ਉਹ ਜਿਹੜੀ ਐਕਸੈਪਟੈਂਸ ਆ which I'm sure ਕਿ ਉਹ ਬਹੁਤ ਔਖੀ ਆ ਕਰਨੀ ਜਰਨੀ ਐਕਸੈਪਟੈਂਸ ਦਿਖਾਉਣੀ really hard ਜਦੋਂ ਤੁਹਾਡੀ ਜਰਨੀ ਤੁਸੀਂ ਸੋਬਰ ਹੋ ਤੁਹਾਡੀ ਉਹ ਜੀ ਲਾਈਫ ਸਟਾਈਲ ਨਾ ਹੋਵੇ ਸੋ ਉਸ ਬੰਦੇ ਲਈ ਐਕਸੈਪਟੈਂਸ ਦਿਖਾਉਣੀ it is very very hard ਪਰ ਜੇ ਤੁਸੀਂ ਚੂਜ਼ ਕਰ ਲਿਆ ਰਾਹ if you choose to stay with that person and you really ਵੀ ਤੁਸੀਂ ਉਹਨਾਂ ਦੀ ਜਰਨੀ ਵੀ ਰਿਸਪੈਕਟ ਕਰਦੇ ਹੋ ਪਰ ਤੁਹਾਡਾ ਜਿਹੜਾ ਰਿਲੇਸ਼ਨਸ਼ਿਪ ਆ ਉਹ ਕਿਤੇ ਨਾ ਕਿਤੇ ਫੰਕਸ਼ਨਲ ਆ ਫਿਰ ਇਹ ਜ਼ਰੂਰ ਹੈ ਕਿ ਤੁਸੀਂ ਆਪਣੇ ਲਈ ਸਪੋਰਟ ਸਿਸਟਮ ਲੱਭੋ ਹਨਾ it is very important ਕੋਈ ਤੁਹਾਨੂੰ ਵੀ ਟੇਕ ਕੇਅਰ ਕਰਦਾ ਹੋਵੇ rather than you just because ਇੱਕ ਦਿਨ ਤੁਸੀਂ ਐਗਜ਼ੌਸਟ ਹੋ ਜਾਓਗੇ and I mean ਤੁਸੀਂ ਕੋਲੈਪਸ ਹੋ ਜਾਓਗੇ ਹਾਂਜੀ so that is I mean that is one way ਕਿ ਜੇ ਤੁਸੀਂ ਜਰਨੀ ਉਹਨਾਂ ਦੀ ਐਕਸੈਪਟ ਕਰਨੀ ਹੈ ਜਿਹੜੀ ਕਿ ਬਹੁਤ ਔਖੀ ਹੈ ਕਹਿਣਾ ਬਹੁਤ ਔਖਾ ਵਾ ਜੇ ਤੁਸੀਂ ਉਹਨਾਂ ਘਰਾਂ 'ਚ ਰਹਿੰਦੇ ਹੋ I mean ਕਿਸੇ ਨੌਨ ਸਟਾਪ ਅਲਕੋਹਲ ਪੀਂਦੇ ਵੇਖਦੇ ਹੋ ਜਾਂ ਰਾਤ ਨੂੰ ਆਫ ਕੋਰਸ ਸ਼ਾਮ ਨੂੰ ਵੀ ਜਦੋਂ ਡਰਿੰਕ ਕਰਦੇ ਆ
ਮੇਕ ਸ਼ੋਰ ਕਿ ਤੁਸੀਂ ਆਪਦੇ ਲਈ ਸਪੋਰਟ ਸਿਸਟਮ ਲੱਭੋ ਹਾਂਜੀ I ਆਊਟਸਾਈਡ। think yeah and I think a really big thing is also ਤੁਸੀਂ guilty ਨਾ feel ਕਰੋ like you know like ਜਦੋਂ ਤੁਸੀਂ ਆਪਦੇ ਆਪਣੇ ਟੇਕ ਕੇਅਰ ਕਰਦੇ ਆ ਜਾਂ ਤੁਸੀਂ you know ਜੇ ਸਪੋਰਟ ਲੱਭਿਆ whether or not ਤੁਸੀਂ ਬਾਹਰ ਨੂੰ ਜਾਂਦੇ ਆ ਜਾਂ ਗੱਲ ਕਰਕੇ ਕਿਸੇ ਨਾਲ like I know ਕਈ ਵਾਰੀ ਮੈਂ ਸੁਣਿਆ ਆ from different families like the wife will feel like ਹੁਣ ਜੇ ਮੈਂ ਗਈ ਤਾਂ ਇਹਨਾਂ ਨੇ ਸ਼ਰਾਬ ਪੀਣੀ ਆ ਜੇ ਮੈਂ ਇੱਥੇ ਨਹੀਂ ਰਹੀ ਇਹਨਾਂ ਨੇ ਆ ਕਰਨਾ but that's not your responsibility right ਤੁਸੀਂ ਆਪਦੀ ਆਪ ਟੇਕ ਕੇਅਰ ਕਰਨੀ ਆ ਤੁਸੀਂ ਆਪਦੇ ਆਪ ਨੂੰ ਸਪੋਰਟ ਦੇਣੀ ਤੁਸੀਂ ਉਹ ਕਰੋ ਐਂਡ ਤੁਸੀਂ ਫਿਰ ਵੀ ਤੁਸੀਂ ਚੂਜ਼ ਕੀਤਾ ਹੈਗਾ ਇਹਨਾਂ ਦੇ ਨਾਲ ਰਹਿਣ ਨੂੰ ਜਾਂ ਇਹਨਾਂ ਨੂੰ ਸਪੋਰਟ ਕਰਨ ਨੂੰ ਤੁਸੀਂ ਕਰੀ ਜਾਓ ਪਰ every action of theirs is not your fault right and I think ਕਈ ਵਾਰੀ ਅਸੀਂ ਇਦਾਂ ਸੋਚਦੇ ਹਾਂ ਕਿ ਸਾਡੀ ਜ਼ਿੰਮੇਵਾਰੀ ਆ ਕਿਸੇ ਨੂੰ ਚੇਂਜ ਕਰਨ ਨੂੰ like you said or help them ਤੁਸੀਂ accept ਕਰ ਸਕਦੇ ਆ ਪਰ acceptance ਵਿੱਚ ਆਹੀ ਗੱਲ ਆ ਕਿ this person's problem ਉਹ drink ਕਰਦੇ ਆ ਉਹਨਾਂ ਦੀ ਜਰਨੀ ਹੈ ਮੈਂ ਇੱਥੇ support ਲਈ ਹੈਗੀ ਆ ਪਰ not like ਮੈਂ ਉਹੀ ਬੰਦਾ I'm not the same not person you're not yeah because ਪਤਾ ਕੀ ਆ ਬਵਨ ਜੀ ਜਸਟ ਤੁਸੀਂ ਮੈਨੂੰ ਰਿਮਾਈਂਡ ਕੀਤਾ ਕਿ ਸਾਡੇ ਕਲਚਰ 'ਚ ਨਾ ਜੇ ਇੱਕ ਆਦਮੀ ਗਲਤ ਵਿਵਹਾਰ ਕਰਦਾ ਲੈਟਸ ਸੇ if he goes out with another woman or if alcohol ਉਹ ਵਾਈਫ ਨੂੰ ਦਿੱਤਾ ਜਾਂਦਾ ਉਹ ਬਲੇਮ ਵਾਈਫ ਨੂੰ ਦਿੱਤਾ ਜਾਂਦਾ ਕਿ oh maybe you were not good you know ਕਿ oh what choice does he have like I you know culture ਦੇ ਵਿੱਚੋਂ ਮੈਂ ਇਹ ਚੀਜ਼ਾਂ ਸੁਣੀਆਂ ਵੀਆਂ you know I have had women you know in my office they'd be like मैं बहुत you know I like मैं love him I support him पर फिर भी like you know मैं feel करदी shame कि भी मैं सारा कुछ कर रही हूँ पर फिर भी work and I'm just like it's not about you you know but culture ਆਲੇ ਦੁਆਲੇ ਦੇ ਲੋਕ ਕਰਦੇ ਆ for example ਆਲੇ ਦੁਆਲੇ ਦੇ ਜਿਹੜੇ ਲੋਕ ਕਹਿੰਦੇ ਕਿ ਤੁਸੀਂ ਇਦਾਂ ਕਰ ਲਓ ਤਾਂ ਛੱਡ ਦਿਓ ਸ਼ਰਾਬ ਹਾਂਜੀ you know ਤੂੰ ਘਰੇ ਪਿਆਰ ਕਰਨ ਲੱਗ ਜਾ ਤੂੰ ਘਰੇ ਖੁਸ਼ ਰਹਿਣ ਲੱਗ ਜਾ ਤੂੰ ਘਰੇ ਇਦਾਂ ਕਰਨ ਲੱਗ ਜਾ and then ਇਹ ਸ਼ਰਾਬ ਛੱਡ ਦੋ and although taking care ਜਿਵੇਂ ਤੁਸੀਂ ਕਿਹਾ ਆਪਦੀ ਜ਼ਰੂਰੀ ਆ ਜੇ ਤੁਸੀਂ ਇੱਕ ਵਾਈਫ ਹੋ ਜਾਂ ਪਾਰਟਨਰ ਹੋ ਤੁਹਾਨੂੰ ਆਪਦੀ ਟੇਕ ਕੇਅਰ ਕਰਨਾ ਜ਼ਰੂਰੀ ਆ and that does help the situation but that doesn't mean you are the reason ਵੀ ਉਹ ਸ਼ਰਾਬ ਪੀ ਰਹੇ ਆ ਜਾਂ you know exactly I think ਸਾਡੇ ਕਲਚਰ 'ਚ ਇਹ ਬਹੁਤ ਵੱਡੀ ਚੀਜ਼ ਹੈ It's a very interesting topic like I think every ਗੱਲ ਅਸੀਂ ਬਹੁਤ ਘੱਟ ਕਰਦੇ ਹਾਂ ਹੁਣ ਜਿਵੇਂ ਚਲੋ ਅਸੀਂ ਕਰਨ ਵੀ ਲੱਗੇਗਾ ਕਿ ਜਿਵੇਂ and I know ਅਸੀਂ generalize ਕਰਦੇ in this topic about men I know women can drink too but generally in our community ਕਿ husband ਹੁੰਦੇ ਆ ਆਦਮੀ ਹੁੰਦੇ ਆ ਤੇ ਅਸੀਂ ਉਹਦੇ ਬਾਰੇ ਹੁਣ ਗੱਲ ਕਰਨ ਲੱਗ ਗਏ ਕਿ ਅਸੀਂ ਉਹਦੀ ਕਿੱਦਾਂ ਸਪੋਰਟ ਕਰੀਏ ਪਰ ਕਈ ਵਾਰੀ ਹੁਣ ਅਸੀਂ ਉਹੀ ਗੱਲ ਛੱਡ ਦਿੰਦੇ ਹਾਂ like wife ਦੀ ਔਰਤ ਦੀ ਉਹਨਾਂ ਦੀ ਰੋਲ ਕੀ ਆ ਸਾਡੀ ਕਮਿਊਨਿਟੀ ਦੇ ਵਿੱਚ and there's lots of problems with that too like ਅਸੀਂ ਜਿੰਨਾ ਉਹਨੂੰ ਐਕਸਪੈਕਟ ਕਰਦੇ ਆ ਉੱਥੇ ਰਹਿਣ ਲਈ ਤੇ ਕਿੰਨੀਆਂ ਚੀਜ਼ਾਂ ਸਹਿਣ ਲਈ ਬਿਨਾਂ ਕੁਛ ਕਹੇ ਤੇ and like you said like ਉਹਨਾਂ ਨੂੰ ਵੀ ਪਿਆਰ ਚਾਹੀਦਾ ਉਹਨਾਂ ਨੂੰ ਵੀ support ਚਾਹੀਦੀ ਆ like how much can they do right so I think very interesting topic like so many ਇਹਦੇ ਚ ਗੱਲਾਂ ਕਿੰਨੀਆਂ ਗੱਲਾਂ ਨਿਕਲਦੀਆਂ ਆ ਇਹਦੇ ਗੱਲ ਦੇ ਵਿੱਚੋਂ ਕਿ ਕਿੰਨੀਆਂ ਚੀਜ਼ਾਂ ਇੱਕ ਚੀਜ਼ ਨੂੰ affect ਕਰਦੀਆਂ ਆ right yeah so it's not easy interconnected na sara kuch and you know but yeah I mean like I know I always fall short of time always because like ਇਦਾਂ ਦਾ ਹੈ ਹੀ ਕਿ connection ਤੁਹਾਨੂੰ ਇੰਨਾ ਦੇ ਮਿਲ ਜਾਂਦੇ because ਜੇ ਅਸੀਂ ਇਸ ਲੈਵਲ ਤੇ ਫਿਕਸ ਨਾ ਕੀਤੀਆਂ ਜਿਵੇਂ ਆ ਟਵੀਕਸ ਨਾ ਕੀਤੀਆਂ ਫॉर एग्जांपल ਦਾ ਵੇ ਜਿਵੇਂ ਔਰਤਾਂ ਨੂੰ ਅਸੀਂ ਜੱਜ ਕਰਦੇ ਬਿਕਾਜ਼ ਉਹ ਸ਼ੇਮ ਫੀਲ ਕਰਨ ਲੱਗ ਜਾਂਦੀਆਂ ਆਪਦੇ ਆਪ ਚ ਮੇਰੀ ਵਜ੍ਹਾ ਨਾਲ ਇਹ ਸ਼ਰਾਬ ਪੀ ਰਿਹਾ ਮੇਰੀ ਵਜ੍ਹਾ ਨਾਲ ਇਹ ਚੀਜ਼ਾਂ ਹੋ ਰਹੀਆਂ ਐਂਡ ਉਹ ਸ਼ੇਮ ਫੀਲ ਕਰਨ ਲੱਗ ਜਾਂਦੀਆਂ ਫਿਰ ਸਾਰੇ ਘਰ ਦਾ এনवायरमेंट ਖਰਾਬ ਹੋ ਜਾਂਦਾ ਬਿਕਾਜ਼ then it's really hard and also ਉਦੋਂ ਜਦੋਂ ਉਹ ਗੱਲ ਹੋ ਜਾਂਦੀ ਹੈ I think ਉਦੋਂ ਵੀ ਅਸੀਂ ਇੱਕ ਵੱਡੀ ਹੋਰ ਗੱਲ ਹੈ ਕਿ ਅਸੀਂ ਘਰ ਦੇ ਵਿੱਚ ਸਾਰੀ ਗੱਲ ਰੱਖਦੇ ਹਾਂ ਕਿ ਅਸੀਂ ਕਿਸੇ ਨੂੰ ਦੱਸਣਾ ਨਹੀਂ ਹੈ ਕਿ ਸਾਨੂੰ ਸ਼ੇਮ ਆ ਸਾਨੂੰ ਗਿਲਟ ਆ ਕਿ ਸਾਡਾ ਘਰ ਦੇ ਵਿੱਚ ਕੋਈ ਪੀਂਦਾ ਐਂਡ ਅਸੀਂ ਗੱਲ ਨਹੀਂ ਕਰਨਾ ਚਾਹੁੰਦੇ ਬਾਹਰੋਂ ਪਰ ਜਦੋਂ ਸਾਨੂੰ ਗੱਲ ਕਰਦੇ ਹਾਂ ਤਾਂ ਸਾਰਿਆਂ ਨੂੰ ਆਹੀ ਗੱਲ ਆ ਕਿ ਸਾਰੇ ਅੰਦਰ ਨੂੰ ਸਾਰੀ ਗੱਲ ਰੱਖਦੇ ਆ ਰਾਈਟ ਐਂਡ ਉਹਦੇ ਵਿੱਚ ਵੀ ਕਿੰਨੀ ਸਾਨੂੰ ਸਪੋਰਟ ਫਾਈਟ ਕਰ ਸਕਦੇ if we don't feel guilty and we talk we can meet more people and have a better community of support right so ਉਹ ਵੀ ਇੱਕ ਮੈਨੂੰ ਵੱਡੀ ਗੱਲ ਲੱਗਦੀ ਹੁੰਦੀ ਕਿ ਅਸੀਂ ਗੱਲ ਵੀ ਨਹੀਂ ਕਰਦੇ ਬਾਹਰ ਕਿਉਂ ਕਰਕੇ ਸਾਨੂੰ ਇੰਨੀ shame and guilt feel ਹੁੰਦੀ ਆ ਕਿ ਸਾਡੇ ਘਰ ਵਿੱਚ ਆ ਹੁੰਦਾ ਜਾਂ you know ਅਸੀਂ ਚਾਹੁੰਦੇ ਨੇ ਕਿ ਲੋਕਾਂ ਨੂੰ ਪਤਾ ਲੱਗੇ ਪਰ ਫਨੀ ਗੱਲ ਹੈਗੀ ਕਿ ਸਾਰਿਆਂ ਨੂੰ ਆਹੀ ਪ੍ਰੋਬਲਮ ਆ yeah and you know what I mean ਇਹ ਕਹਿਣਾ ਨਾ ਬੜਾ ਔਖਾ ਵਾ ਕਿ ਮੈਨੂੰ ਸ਼ਰਾਬ ਦੀ ਨਸ਼ਾ ਵਾ ਹਾਂਜੀ ਸਾਡੇ ਕਲਚਰ 'ਚ you know and also Bavenjit ਮੈਨੂੰ ਲੱਗਦਾ ਕਿ ਮੇਬੀ ਤੁਸੀਂ ਵੀ ਇਹ ਚੀਜ਼ ਦੇ ਵਿੱਚ ਐਡ ਕਰ ਦਿਓ ਕਿ ਅਸੀਂ ਪਰਸੀਵ ਕਿਵੇਂ ਕਰਦੇ ਹਾਂ ਜਿਹੜਾ ਬੰਦਾ ਇੱਕ ਐਡਿਕਸ਼ਨ 'ਚ
Yeah. ਅਸੀਂ ਉਹਨੂੰ ਦੇਖਦੇ ਕਿਸ ਨਜ਼ਰ ਚ ਆ। ਜੇ ਹਾਂਜੀ। ਫੋਰ ਐਗਜ਼ਾਮਪਲ ਆਪਣੀ ਕਮਿਊਨਿਟੀ ਦੇ ਵਿੱਚ ਜੇ ਸਾਨੂੰ ਬਾਹਰ ਜਾ ਕੇ ਫੋਰ ਐਗਜ਼ਾਮਪਲ ਲੈਟਸ ਸੇ ਇਫ ਆਈ ਗੋ ਆਊਟ ਐਂਡ ਆਈ ਸੇ ਆਈ ਹੈਵ ਡਾਇਬੀਟੀਜ਼ ਐਂਡ ਲੋਕ ਮੈਨੂੰ ਇਸ ਚੀਜ਼ ਨਾਲ ਜੱਜ ਕਰਨਗੇ, ਜੇ ਲੋਕ ਮੈਨੂੰ ਇਸ ਚੀਜ਼ ਨਾਲ ਬੁਰਾ ਬਣਾਉਣਗੇ, ਮੈਂ ਕਦੇ ਨਹੀਂ ਕਿਸੇ ਨੂੰ ਦੱਸੂਗੀ ਜਾਂ ਹਾਂਜੀ। ਮੈਨੂੰ ਕੈਂਸਰ ਆ ਜਾਂ ਮੈਨੂੰ ਡਾਇਬੀਟੀਜ਼ ਆ ਜਾਂ ਮੈਨੂੰ ਯੂ نو ਵਾਟ ਆਈ ਮੀਨ ਲਾਈਕ ਕੋਈ Yeah. ਪ੍ਰੋਬਲਮ ਆ, ਮੈਂ ਕਦੇ ਨਹੀਂ, ਕਿਉਂਕਿ ਮੈਨੂੰ ਪਤਾ ਵੀ ਲੋਕ ਮੈਨੂੰ ਬਾਹਰ ਜੱਜ ਕਰਨਗੇ। ਹਾਂਜੀ। ਜੇ ਸਾਡੀ ਕਮਿਊਨਿਟੀ ਦੇ ਕਲਚਰ ਦੇ ਵਿੱਚ ਲੋਕ ਇਹ ਨਹੀਂ ਕਹਿ ਰਹੇ ਕਿ ਮੈਨੂੰ ਸ਼ਰਾਬ ਦਾ ਨਸ਼ਾ ਵਾ ਤੇ ਮੈਨੂੰ ਮਦਦ ਚਾਹੀਦੀ ਆ, ਇਹਦਾ ਮਤਲਬ ਹੈ ਵੀ ਸਾਨੂੰ ਦੇਖਣਾ ਪੈਣਾ ਕਿ ਅਸੀਂ ਕਿਹੜੀ ਸੁਸਾਇਟੀ 'ਚ ਰਹਿ ਰਹੇ ਹਾਂ। ਹਾਂਜੀ, yeah. And imagine ਜੇ ਕੋਈ ਏਦਾਂ ਕਹਿ ਵੀ you know, like imagine a world ਜਿੱਥੇ ਕੋਈ ਏਦਾਂ ਕਹਿ ਸਕੂਗਾ, ਜਿਵੇਂ ਹੁਣ ਤੁਸੀਂ ਪਾਰਟਨਰ ਕਹੋਗੇ, like ਤੁਸੀਂ ਕਹੋਗੇ ਮੈਨੂੰ ਸ਼ਰਾਬ ਦੀ ਪ੍ਰੋਬਲਮ ਹੈ, ਮੈਨੂੰ ਮਦਦ ਚਾਹੀਦੀ ਆ, ਮੈਂ ਨਹੀਂ ਪੀਣੀ, ਤੇ we could help each other, ਪਰ ਅਸੀਂ ਉਹ ਕਰ ਨਹੀਂ ਸਕਦੇ, right? ਉਹ ਕੋਈ ਨਹੀਂ ਕਦੇ ਕਹੂਗਾ ਕਿ ਮੈਂ ਕਿੱਥੇ ਜਾ ਕੇ ਕਿ ਮੇਰੇ ਕੋਲ ਪ੍ਰੋਬਲਮ ਆ, ਮੈਨੂੰ ਇਹ ਹੈਲਪ ਚਾਹੀਦੀ ਆ। ਐਂਡ ਇਫ ਅਸੀਂ ਉਹ ਐਕਸੈਪਟ ਕਰ ਸਕਦੇ ਹਾਂ, ਤਾਂ ਜਿਹੜੀ ਅਸੀਂ ਕਮਿਊਨਿਟੀ ਵੀ ਬਣਾਉਂਦੇ ਜਾਂ এনवायरमेंट ਵੀ ਬਣਾਉਂਦੇ ਆ, ਅਸੀਂ ਉਹ ਵਧੀਆ ਬਣਾ ਸਕਦੇ ਹਾਂ ਲੋਕਾਂ ਲਈ। ਲਾਈਕ ਯੂ ਸੈਡ, ਲਾਈਕ ਜਿਵੇਂ ਹੁਣ ਪਾਰਟੀ ਨੂੰ ਜਾ ਸਕਦੇ ਹਾਂ, ਮੇਬੀ ਅਸੀਂ ਸ਼ਰਾਬ ਨਾ ਪਿਲਾਈਏ, ਸਾਨੂੰ ਪਤਾ ਕਿ ਕਿਸ ਨੇ ਆਉਣਾ ਜਿਹਨੂੰ ਔਖਾ ਲੱਗਦਾ, ਪਰ ਅਸੀਂ ਏਦਾਂ ਕਦੇ ਨਹੀਂ ਕਰਨਾ, ਰਾਈਟ? ਸਾਨੂੰ ਹੁੰਦਾ ਕਿ ਇਹ ਸਾਡੀ ਕਮਿਊਨਿਟੀ ਆ, ਸਾਡੀ ਕਲਚਰ ਆ, ਅਸੀਂ ਇਹ ਕਰਨਾ ਆ, ਅਸੀਂ ਚੇਂਜ ਨਹੀਂ ਕਰਦੇ। because ਆਪਾਂ ਜੇ ਐਜ਼ ਅ ਸੋਸਾਇਟੀ ਦੇਖਣ ਲੱਗ ਜੇ, ਫੋਰ ਐਗਜ਼ਾਮਪਲ ਦ ਵੇ ਵੀ ਸੀ ਇਟ, ਇਹਨੂੰ ਤਾਂ ਸ਼ਰਾਬ ਦਾ ਨਸ਼ਾ ਲੱਗਿਆ ਹੋਇਆ, ਇਹ ਬੇਕਾਰ ਆ, ਯੂ نو ਲਾਈਕ rather I mean I don't know, maybe hopefully one day we can just treat alcohol addiction the same way we treat somebody with cancer, maybe, you know, ਸਾਡੇ ਕੋਲ ਉਹਨਾਂ ਲਈ empathy ਹੁੰਦੀ ਆ। ਹਾਂਜੀ, ਅਲਕੋਹਲ ਵਾਲੇ ਕੋਲ ਸਾਡੇ ਕੋਲ ਕੋਈ ਐਮਪੈਥੀ ਨਹੀਂ, ਬਿਕਾਜ਼ ਸਾਨੂੰ ਲੱਗਦਾ ਕਿ ਇਹਦੀ ਗਲਤੀਆਂ ਕਰਕੇ ਅਲਕੋਹਲ ਪੀ ਰਿਹਾ, ਪਰ ਉਹ ਇੱਕ ਬਿਮਾਰੀ ਸਮਝੀਏ। ਹਾਂਜੀ, ਆਈ ਥਿੰਕ ਉਹ ਪਰਸਪੈਕਟਿਵ ਸਾਡਾ ਐਜ਼ ਅ ਸੋਸਾਇਟੀ, ਐਜ਼ ਅ ਕਲਚਰ ਬਦਲਣਾ ਲੋੜ ਆ, ਕਿ ਜਦੋਂ ਅਸੀਂ ਇੱਕ ਸ਼ਰਾਬ ਵਾਲੇ ਬੰਦੇ ਨੂੰ ਦੇਖਦੇ ਤੇ ਅਸੀਂ ਇਹ ਸੋਚੀਏ ਵੀ ਅੰਦਰੋਂ ਕਿੰਨਾ ਦੁਖੀ ਆ, rather than ਇੱਕ ਬੁਰਾ ਇਨਸਾਨ ਆ, you know, like I always say, you know, the jails, they're not you know, filled with bad people, there's just a lot of sad people in them. ਹਾਂਜੀ, you know, so exactly. which ਵੀ you know change ਕਰਨ ਵਾਲੀ ਹੈ, ਕਿ ਜਿੱਥੇ ਅਸੀਂ ਇੱਕ ਬੁਰੇ ਇਨਸਾਨ ਤੋਂ ਇੱਕ ਦੁਖੀ ਇਨਸਾਨ ਵੱਲ ਜਾਈਏ, ਕਿ this is different, you know, ਜਿਵੇਂ ਤੁਸੀਂ ਐਗਜ਼ਾਮਪਲ ਕਿਸੇ ਨੂੰ ਕੋਈ ਬਾਡੀ ਦੀ ਪ੍ਰੋਬਲਮ ਹੋ ਜਾਂਦੀ, ਕਿਸੇ ਦੀ ਲੱਤ ਟੁੱਟ ਜਾਂਦੀ, ਬਾਂਹ, ਤੇ ਤੁਸੀਂ ਉਹਨੂੰ ਸਿੰਪਲੀ ਉਹਦਾ ਹਾਲ ਪੁੱਛਦੇ ਆ, how are you, like, you know, ਤੇਰੇ ਲਈ ਡਿਫਿਕਲਟ ਆ, ਇਹ ਟਾਈਮ ਤੇਰੇ ਲਈ ਸਦਾ ਨਹੀਂ ਰਹਿਣਾ, but can we do the same thing to somebody who's trying to quit? We don't, like we don't provide that, like it's just hard. Maybe I mean unknowingly ਹੋ ਸਕਦਾ ਮੈਂ ਵੀ ਇਸ ਦਾ ਹਿੱਸਾ ਰਹੀ ਹਾਂ, to be honest, ਹਾਂਜੀ ਕਰਦੇ ਆ, you know, addiction. I think, like, sorry, go ahead, no, no, go ahead. no, I exactly, this is just, I just finished, no, like, and I was gonna say, like, and the problem is, ਗਾਲੀ ਚ ਟੱਪ ਗਈ, ਮੈਂ ਕਹਿਣਾ ਸੀ ਕਿ ਜਿਹੜੀ stigma ਆ, like, we feel about even as a other person to bring up addiction, like ਹੁਣ ਜਿਵੇਂ ਮੈਨੂੰ ਪਤਾ ਵੀ ਹੋਗਾ ਕਿ ਕਿਸ ਕੋ ਪ੍ਰੋਬਲਮ ਆ, ਫਿਰ ਉਹ ਗੱਲ ਕਹਿਣੀ ਵੀ ਔਖੀ ਲੱਗਦੀ ਆ ਕਿ ਮੈਂ ਤੁਹਾਡੀ ਸਪੋਰਟ ਕਰਕੇ, like you said, there's so much shame and guilt associated with addiction. Like, doesn't matter where you go, ਜਿੱਥੇ ਮਰਜ਼ੀ ਤੁਸੀਂ ਜਾਓ, like always ਏਦਾਂ ਹੁੰਦੀ ਕਿ ਇਹ ਗੱਲ ਅਸੀਂ ਕਹੀਏ ਕਿੱਦਾਂ, ਅਸੀਂ ਅਪਰੋਚ ਕਿੱਦਾਂ ਕਰੀਏ, ਕਿਉਂਕਿ ਸਾਨੂੰ ਸ਼ਰਮ ਦੀ ਗੱਲ ਲੱਗਦੀ ਹੁੰਦੀ ਆ ਕਿਸੇ ਨੂੰ ਪੁੱਛਣਾ ਵੀ। So, you know, and I think, like I said, ਇਹ ਇੱਕ ਗੱਲ ਹੈਗੀ, ਜਿਵੇਂ doesn't matter ਪੰਜਾਬੀ ਕਮਿਊਨਿਟੀ ਆ, ਗੋਰਿਆਂ ਦੀ ਕਮਿਊਨਿਟੀ ਆ, ਸਾਰੇ ਦੇ ਕਮਿਊਨਿਟੀ ਦੇ ਵਿੱਚ ਆਹੀ ਪ੍ਰੋਬਲਮ ਹੈਗੀ ਐਡਿਕਸ਼ਨ ਬਾਰੇ, ਕਿ ਅਸੀਂ ਗੱਲ ਨਹੀਂ ਉਹ ਚੀਜ਼ ਬਾਰੇ ਕਰਦੇ, ਕਿਉਂ ਕਰਕੇ ਸ਼ਰਮ ਦੀ ਗੱਲ ਮੰਨੀ ਜਾਂਦੀ ਆ, ਜਾਂ ਬਹੁਤ ਬੁਰੀ ਗੱਲ ਮੰਨੀ ਜਾਂਦੀ ਆ, not just like somebody struggling, ਇਹਨਾਂ ਕੋ ਔਖਾ ਸਮਾਂ, they're mentally struggling, you know, ਪਰ so ਬਹੁਤ ਔਖਾ ਲੱਗਦਾ ਹੁੰਦਾ ਗੱਲ ਛੇੜਨੀ ਵੀ, ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਓ। Because ਮੈਨੂੰ ਯਾਦ ਹੈ ਬਾਬਨਜੀਤ, ਜਦੋਂ I had to quit dairy and sugar, and I remember ਕਿ ਮੇਰੇ ਕੋਲ ਜਿਹੜੇ ਲੋਕ, ਮੇਰੇ family members ਵੀ ਆਉਂਦੇ ਸੀ, they wanted to make me feel good, so they would say, oh, it's okay, ਤੂੰ ਇਹ ਪ੍ਰੋਬਲਮ ਨਾ ਕਰ, ਇਦੋਂ ਵੀ ਵੱਡੀਆਂ ਵੱਡੀਆਂ ਪ੍ਰੋਬਲਮਾਂ ਦੁਨੀਆ ਤੇ ਹੈਗੀ, ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ, ਤੂੰ ਦੇਖ ਤੇਰੀ ਦੂਸਰੀ ਲਾਈਫ ਦਾ, you know, ਹਿੱਸੇ ਬਹੁਤ ਵਧੀਆ ਕੰਮ ਕਰ ਰਹੇ ਆ। And to be honest with you, I didn't need this. Like, I don't want somebody be very positive. And I remember Bavenjit, ਇੱਕ ਮੈਨੂੰ ਲੱਗਦਾ 60-year-old ਔਰਤ ਸੀਗੀ, you know, she, I mean, not a lot of education, like in terms of like a book education, but I remember ਕਿ ਉਹ ਮੇਰੇ ਕੋਲੇ ਆਏ, and she said to me, this is hard, you know, she said, hard, it's just really hard and difficult,
but she said, just like other difficult things pass, I'm sure this is gonna pass, but right now it's difficult for you. ਹਾਂਜੀ And yeah ਮੇਰੇ ਲਈ ਉਹ ਸੂਦਿੰਗ ਜ਼ਿਆਦਾ ਸੀ because ਦੂਸਰੇ ਇਨਸਾਨ ਨੇ ਮੈਨੂੰ acknowledge ਕੀਤਾ, ਮੇਰੇ ਲਈ ਔਖੀ ਸੀ. ਹਾਂਜੀ yeah yeah And we always try to, I think out of good intention to make it positive. But ਜਿਹੜਾ hmm addiction alcohol withdrawal ਚ ਜਾ ਰਿਹਾ, ਮੇਬੀ ਰੋਜ਼ ਤੁਸੀਂ ਜੇ ਉਹਦੇ ਪਾਰਟਨਰ ਵੀ ਹੋ ਜਾਂ ਤੁਸੀਂ ਘਰ ਚ ਰਹਿੰਦੇ ਹੋ, ਮੇਬੀ ਤੁਸੀਂ ਕਹਿ ਸਕਦੇ ਕਿ ਜੋ ਤੂੰ ਕਰ ਰਿਹਾ ਇਹ ਔਖਾ ਵਾ. ਹਾਂਜੀ It's ਤੇ yeah hard. It's acknowledging it yeah very hard. And I know ਇਹ ਬਹੁਤ ਜ਼ਿਆਦਾ ਔਖਾ ਵਾ, and hopefully things get easier as ਜਿਵੇਂ ਤੁਸੀਂ progress ਕਰਦੇ ਹੋ. But right now it's hard. yeah You yeah know, if you ਬਹੁਤ ਵਧੀਆ yeah ਹਾਂ ਜੇ ਇਹ ਉਹੀ ਸਿਰਫ ਤੁਸੀਂ ਇੱਕ ਮੈਂਟਲ ਉਹਦੀ ਸੋਚ ਪਿਕ ਕਰਦੀ, ਇਮੇਜਿਨ ਕਰੋ ਕਿ ਉਹ ਇਨਸਾਨ ਕਿੰਨਾ ਫੀਲ ਕਰੂਗਾ ਕਿ ਉਹ ਹਰਟ ਆ. ਹਮ yeah and then ਉਹੀ ਗੱਲ ਹੈ ਜਿਵੇਂ ਅਸੀਂ ਕਹਿੰਦੇ ਸੀ, ਜਦੋਂ encouragement ਸਾਨੂੰ ਕਿਸੇ ਨੂੰ ਮਿਲਦਾ, it helps them on their journey yeah Yeah. And yeah everyone, like you said, ਅਸੀਂ ਆਪਦੀਆਂ ਫੈਮਿਲੀ, ਅਸੀਂ ਪੰਜਾਬੀ ਫੈਮਿਲੀ ਚੋਂ ਆਏ ਆ, and you know I work with a lot of domestic cases too. ਤੇ ਸਾਨੂੰ ਆਪਦੇ ਘਰ ਦੀ ਗੱਲ ਬਾਹਰ ਦੱਸਣੀ ਔਖੀ ਆ. ਹਾਂਜੀ ਅਸੀਂ ਉਹ ਘਰ yeah ਦਾ ਸਫਰ ਕਰੀ ਜਾਂਦੇ ਆ because we don't want ਵੀ ਦੂਜੇ ਲੋਕੀ ਇਹ ਸੋਚਣ ਵੀ ਇਹਨਾਂ ਦੀ ਲਾਈਫ, ਇਹਨਾਂ ਦੀ ਫੈਮਿਲੀ ਡਿਸਫੰਕਸ਼ਨਲ ਆ. ਹਾਂਜੀ You yeah know, ਅਸੀਂ ਚਾਹੁੰਦੇ ਹਾਂ yeah ਰਾਈਟ ਨਾਓ ਤਾਂ ਹੁਣ ਇਹ ਸੋਸ਼ਲ ਪ੍ਰੈਸ਼ਰ ਵੀ ਬੜਾ ਵਾ ਕਿ ਤੁਸੀਂ ਆਪਦੀ ਫੇਸਬੁੱਕ ਤੇ ਵੀ ਚੰਗੀਆਂ ਹੀ ਫੋਟੋਆਂ ਪਾਉਣੀਆਂ. ਹਾਂਜੀ And I'm ਹਾਂਜੀ just like, why is everybody, why are all the couples happy? Why am I fighting with yeah it's just, right? It feels that way. I'm like, oh my God, everybody's so happy. Because ਅਸੀਂ ਬਾਹਰ ਇੱਕ ਗੁੱਡ ਆਪਦੀ ਪਿਕਚਰ ਤੇ ਇੰਨੇ ਐਡਿਕਟਡ ਹੋ ਗਏ ਕਿ ਦੂਜਿਆਂ ਦੇ ਸਿਰਫ ਅਸੀਂ ਗੁੱਡ ਮੂਮੈਂਟ ਹੀ ਵੇਖਦੇ ਹਾਂ. ਹਾਂਜੀ yeah ਐਂਡ ਉਹ ਚੀਜ਼ and ਸਾਡੇ ਤੇ ਪ੍ਰੈਸ਼ਰ ਪਾ ਦਿੰਦੀ ਹੈ ਕਿ ਅਸੀਂ ਵੀ ਹਮੇਸ਼ਾ ਬਾਹਰ ਲੋਕਾਂ ਨੂੰ ਗੁੱਡ ਹੀ ਦਿਖਣਾ, ਪਰਫੈਕਟ ਦਿਖਣਾ. yeah You know, yeah I think that's big because we need to we need to come out and say ਜਦੋਂ ਸਾਨੂੰ ਮਦਦ ਦੀ ਲੋੜ ਆ. I mean ਜੇ ਤੁਹਾਨੂੰ ਬੁਖਾਰ ਹਾਂਜੀ ਤੁਸੀਂ ਘਰ ਦੇ ਵਿੱਚ ਨਹੀਂ ਬੈਠੇ ਰਹਿੰਦੇ ਕਿ ਮੈਨੂੰ ਬੁਖਾਰ ਚੜਿਆ, ਇਟਸ ਓਕੇ. yeah yeah You know, you go exactly out, ਤੁਸੀਂ ਡਾਕਟਰ ਨੂੰ ਮਿਲਦੇ ਹੋ, ਤੁਸੀਂ ਟੈਸਟ ਕਰਵਾਉਂਦੇ ਹੋ ਹਾਂਜੀ ਆਪਦੇ, ਤੁਸੀਂ ਹੈਲਪ ਲੈਂਦੇ ਹੋ. ਸੋ ਸੇਮ ਵੇ ਅਲਕੋਹਲ ਐਡਿਕਸ਼ਨ ਨੂੰ ਟ੍ਰੀਟ ਕਰੋ ਕਿ ਨਾਟ ਜਸਟ ਸਿਟ ਵੀ ਕੁਝ ਨਹੀਂ, ਇਹ ਅਸੀਂ ਨਾਰਮਲ ਬਣਾਈ ਵੀ ਆ ਪਰ ਇਹ ਨਾਰਮਲ ਹੈ ਨਹੀਂ. ਨਹੀਂ yeah it's not yeah You know, just like at one time hitting children was normal. ਹਾਂਜੀ ਹਾਂਜੀ ਹੁਣ ਉਹ ਨਾਰਮਲ ਨਹੀਂ ਹੈਗਾ. We know, ਹਾਂਜੀ you know, ਹਾਂਜੀ and obviously ਉਹ abuse ਗਿਣਿਆ ਜਾਂਦਾ ਵਾ, ਉਹਦੇ ਲਈ ਤੁਹਾਨੂੰ consequences ਵੀ ਫੇਸ ਕਰਨੇ. ਪਰ at one time ਜਦੋਂ ਮੇਬੀ ਅਸੀਂ ਵੀ ਇੰਡੀਆ 'ਚ ਵੱਡੇ ਹੋ ਰਹੇ ਸੀ, ਇਹ ਨਾਰਮਲ. So I think yeah. go ahead. Go ahead. I say like a really big thing मैंने महसूस ਹੁੰਦਾ ਹੈ ਸਾਡੀ community ਵਿੱਚ understanding ਕਿ it's not normal to drink all the time. It's normal ਗੱਲ ਨਹੀਂ ਹੈਗੀ ਕਿ ਹਰ ਰੋਜ਼ ਪੀਣੀ, ਹਰ ਰਾਤ ਨੂੰ ਪੀਣੀ ਹੈ. You know, like ਅਸੀਂ accept ਬਹੁਤ ਚੀਜ਼ਾਂ ਕੀਤੀਆਂ ਹੋਈਆਂ and ਅਸੀਂ consequences ਨੂੰ ਨਹੀਂ ਪਤਾ ਸਾਨੂੰ ਲੱਗਦਾ until 10-15 years later. And I think like ਵੱਡੀ ਗੱਲ ਹੁਣ ਇਹ ਵੀ ਹੈਗੀ ਮੈਨੂੰ ਹੁਣ ਜਿਵੇਂ like you know I'm in a younger generation ਤੇ ਜਿਵੇਂ ਮੇਰੇ peers ਵੀ ਆ, ਜਿਹੜੇ ਮੇਰੇ ਲੋਕ ਦੇ ਹਨ ਦੇ ਬੱਚੇ ਆ, like ਮੈਂ ਦੇਖਿਆ ਕਿ ਜਿਹੜੀ drinking patterns ਹੈਗੀ ਜਿਹੜੇ parents ਦੇ ਵਿੱਚ ਉਹਨਾਂ ਨੇ ਦੇਖੀ ਆ, ਆਪਣੇ dad ਦੇ ਵਿੱਚ ਦੇਖੀ ਆ, ਉਹ ਉਹਨਾਂ ਕੋਲ ਵੀ ਆ ਤੇ ਉਹ ਵੀ ਹੁਣ ਸੋਚਣ ਲੱਗੇ ਕਿ ਇਹ normal ਆ. ਜਦੋਂ ਅਸੀਂ ਬਾਹਰ ਜਾਂਦੇ ਨਹੀਂ ਪੀਂਦੇ ਆ, ਇਹ normal ਆ, ਪਰ we have to start learning no normal ਨਹੀਂ. ਸਾਡੇ dad ਨਹੀਂ normal ਸੀ, ਅਸੀਂ ਨਹੀਂ normal ਗੱਲ ਕਰਦੇ ਆ. We need to break the pattern of drinking and acknowledge ਕਿ ਅਸੀਂ ਜਦੋਂ ਅਸੀਂ ਸ਼ਰਾਬ ਪੀਂਦੇ ਇੱਕ ਤਰ੍ਹਾਂ ਦੀ substance ਦੇ ਨਾਲ ਅਸੀਂ interact ਕਰਦੇ ਹਾਂ ਕਿ ਇਹਨਾਂ ਦੀ consequences ਕੀ ਹੋ ਸਕਦੀਆਂ ਆ, just to acknowledge that. So ਸਾਨੂੰ ਉਹ pattern ਨੂੰ break ਕਰਨਾ ਪੈਣਾ ਕਿਸ time ਤੇ. Exactly. ਜਿੰਨਾ ਚੱਕ ਮੈਂ ਵੇਖਿਆ ਕਿ ਜਦੋਂ ਮੇਰੇ ਕੋਲ ਪੇਰੈਂਟਸ ਵੀ ਆਉਂਦੇ ਆ ਨਾ, they don't attend to their alcohol addiction ਜਿੰਨਾ ਚੱਕ ਉਹਨਾਂ ਦਾ ਬੇਟਾ addiction 'ਚ ਨਹੀਂ ਚਲਾ ਜਾਂਦਾ. Then it's a big problem. You know, ਜੇ ਉਹਨਾਂ ਦਾ ਬੱਚਾ ਪੀਣ ਲੱਗ ਜੇ ਫੇਰ, ਜਾਂ ਉਹਨਾਂ ਦਾ ਬੱਚਾ ਮੈਰੀਜੂਆਨਾ ਜਾਂ ਕੋਈ ਹੋਰ ਐਡਿਕਸ਼ਨ ਚਲਾ ਜਾਵੇ, ਫੇਰ ਉਹ ਬਹੁਤ ਵੱਡੀ ਪ੍ਰੋਬਲਮ ਬਣ ਜਾਂਦੀ ਹੈ. ਫਿਰ you know, ਫਿਰ ਫਾਦਰ ਕਹਿੰਦਾ ਵੀ you know ਮੈਂ ਤਾਂ, and he's like ਮੇਰੀ ਡਰਿੰਕਿੰਗ ਤਾਂ ਕਦੇ ਪ੍ਰੋਬਲਮ ਨਹੀਂ ਸੀ ਕੀਤੀ. And I said how do you know? You know, ਕਿ ਆਪਾਂ ਤੁਹਾਡੇ ਬੱਚੇ ਨੂੰ ਬਿਠਾ ਕੇ ਪੁੱਛਦੇ ਹਾਂ ਮੇਬੀ ਤੁਹਾਡੀ ਡਰਿੰਕਿੰਗ ਦੀ ਕੀ, ਬਿਕਾਜ਼ I mean it's not that ਅਸੀਂ ਬਲੇਮ ਸਿਚੁਏਸ਼ਨ 'ਚ ਜਾਣਾ, ਪਰ ਜਦੋਂ ਤੱਕ ਅਸੀਂ ਡਰਿੰਕ ਕਰਦੇ ਨਾ ਸਾਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਡੈਮੇਜ ਕਿੰਨਾ ਕੁ ਬਾਹਰ ਕ੍ਰੀਏਟ ਕਰ ਰਹੇ ਹਾਂ. ਹਾਂਜੀ ਐਂਡ ਸਾਡੇ ਬੱਚੇ ਹੈਲਪਲੈਸ ਹੁੰਦੇ ਆ ਕਿ obviously ਉਹ ਇੰਨੇ I mean you know I mean 5 year if I am drinking 5 years ਦੇ ਕੋਲ ਉਹਦੇ ਕੋਲ ਕੋਈ ਪਾਵਰ ਨਹੀਂ ਹੈਗੀ ਉਹ ਮੈਨੂੰ ਸਟਾਪ ਕਰੇ. yeah
you know, but that doesn't mean कि मैं damage नहीं कर रही just because मैंने कोई stop नहीं कर लिया. Yeah, exactly. Right? Acknowledging, just I think a big topic from our Sada discussion which I heard, acknowledging कि like शराब ਦੇ ਵਿੱਚ consequences ਹੈਗੀਆਂ, like simply drinking is not normal. Yeah, even yeah, thinking about it कि मैं yeah, you know कि मैं like you know कि like मैं drink पीनी है, मैं Friday ਨੂੰ पीनी है, मैं Saturday ਨੂੰ पीनी है, या मैं trip ਤੇ ਜਾਣਾ, मैं oh my god like I'm gonna drink, उस चीज yeah. की addiction समझ ही सकते हो. And I know I always run out of time because it's just because one thing leads to another and then another. Yeah. But you know I know you're busy too and you have work too, but ਥੋੜਾ ਜਿਹਾ ਜਾਂਦੇ ਜਾਂਦੇ ਦੱਸਿਓ ਕਿ for example ਐਸੇ ਜੇ ਕੋਈ ਸਾਡਾ podcast ਸੁਣਦਾ ਕਿ ਉਹਨਾਂ ਨੂੰ addiction ਆ alcohol ਦੀ, how do they start, like where do they start? And I know it's not a one linear ਹੈਗੀ ਕਿ ਹਰ ਇੱਕ ਲਈ ਇੱਕ ਹੀ ਵਰਕ ਨਹੀਂ ਕਰਦੀ ਹੁੰਦੀ ਚੀਜ਼, ਪਰ ਜਸਟ ਅਬਾਊਟ ਯੂ نو ਜਿਹੜਾ ਤੁਹਾਡਾ ਕੋਈ ਸੁਜੈਸ਼ਨਸ, ਕੋਈ ਤੁਹਾਡਾ ਫੀਡਬੈਕ, ਤੁਹਾਡੇ ਜਿਹੜੇ ਕੋਈ ਰਿਸੋਰਸਸ ਆ, ਜਿਹੜਾ ਕੋਈ ਤੁਹਾਡਾ ਪੇਜ ਆ ਜਿੱਥੇ ਤੁਹਾਨੂੰ ਲੱਗਦਾ ਕਿ ਉੱਥੇ ਰਿਸੋਰਸਸ ਲੋਕੀ ਲੈ ਸਕਦੇ ਨੇ, yeah just ਸਾਰੀ ਚੀਜ਼ ਸ਼ੇਅਰ ਕਰੋ. Thank you. Yeah, I will. So ਜਦੋਂ ਹੁਣ yeah, like I said, it's very interesting when ਜਦੋਂ ਪਤਾ ਲੱਗਦਾ ਕਿ ਕਿਸੇ ਕੋ alcohol ਦੀ ਹੁਣ ਤੁਹਾਨੂੰ ਲੱਗਦਾ ਕਿ addiction ਬਣ ਗਈ ਆ ਜਾਂ ਉਹਨਾਂ ਨੂੰ ਕੋਈ problem ਹੈ, or even before ਉਹਨਾਂ ਦੀ problem ਬਣੀ ਆ, ਤੁਸੀਂ just ਗੱਲ ਵੀ ਕਰਨਾ ਚਾਹੁੰਦੇ ਆ, there's a few really good resources in the community, like ਇੱਕ ਤਾਂ ਹੈਗਾ family doctors. I know everybody doesn't have a family doctor, but going to your family doctor, I think ਇੱਕ ਚੀਜ਼ ਬਾਰੇ ਗੱਲ ਕਰੋ, just start the conversation ਕਿ ਮੈਂ ਇੰਨੀ ਸ਼ਰਾਬ ਪੀਨਾ ਆ, ਮੈਨੂੰ ਆ ਜਾਂ just so they know. But it's good to know ਕਿ ਜਦੋਂ ਤੁਸੀਂ addiction ਨੂੰ treat ਕਰਨਾ ਤਾਂ ਕਈ ਤਰ੍ਹਾਂ ਦੇ ਮਸਲੇ ਆ, like I think before ਅਸੀਂ ਸੋਚਦੇ ਸੀ ਕਿ ਬਸ treatment center ਨੂੰ ਜਾਣੋ ਉਹੀ ਤੌਰ ਤੇ ਕੋਈ ਸ਼ਰਾਬ ਛੱਡ ਸਕਦਾ, ਤੇ ਬਹੁਤ ਲੋਕ treatment center ਨੂੰ ਜਾਣਾ ਨਹੀਂ ਚਾਹੁੰਦੇ because it's quite a commitment, right? ਇੰਨੇ ਮਹੀਨੇ ਘਰੋਂ ਬਾਹਰ ਰਹਿਣਾ, ਤੇ also it's not always the right treatment. ਹਰ ਇਨਸਾਨ ਲਈ treatment center ਜਾਣੋ ਚੰਗੀ, it might not be the right way for them, right? Maybe family ਦੇ ਵਿੱਚ ਹੋਣ, kids ਦੇ ਨਾਲ ਹੋਣ, friends ਦੇ ਨਾਲ ਹੋਣ, or give them better support. So just it depend ਕਰਦਾ ਹੁੰਦਾ. So treatment center ਹੁੰਦੇ ਆ, ਪੰਜਾਬੀ only speaking treatment center ਬਹੁਤ ਘੱਟ ਹੀ ਆ ਸਾਡੀ community ਦੇ ਵਿੱਚ, ਪਰ ਜਿਵੇਂ ਇੱਕ ਦੋ ਹੈਗੇ ਆ, ਤੇ ਹੋਰ ਹੁੰਦਾ ਜਿਵੇਂ medications ਵੀ ਬਹੁਤ ਆ ਸਾਡੇ ਕੋਲ ਸ਼ਰਾਬ ਛੱਡਣ ਦੇ ਲਈ. So ਜੇ ਤੁਸੀਂ ਸ਼ਰਾਬ ਛੱਡਣਾ ਚਾਹੁੰਦੇ ਆ, there's medications that can help you, or ਜਿਵੇਂ withdrawal ਦੇ period ਦੇ ਵਿੱਚ, ਨਾਲੇ chronic period ਦੇ ਵਿੱਚ ਤੁਹਾਨੂੰ ਤੁਹਾਡੇ cravings ਨੂੰ ਘੱਟ ਕਰਨ ਲਈ ਉਹ medication ਸਾਡੇ ਕੋਲ ਹੈਗੇ ਆ. There's a detox program, so ਜਿਵੇਂ ਦਿਨੇ ਕੋਈ ਥਾਂ ਤੇ ਜਾਣੋ ਤੇ ਘਰੇ ਆਪਣੇ ਆਪ ਦੇ ਘਰ ਨੂੰ ਆਉਣਾ, ਆਹੀ ਪ੍ਰੋਗਰਾਮ ਵੀ ਹੈਗੇ ਆ. So ਕਈ ਤਰ੍ਹਾਂ ਦੇ ਪ੍ਰੋਗਰਾਮ ਅਟੈਂਡ ਕਰ ਸਕਦੇ ਹੋ ਤੇ ਸ਼ਾਮ ਨੂੰ ਘਰੇ ਆ ਸਕਦੇ ਹੋ, something like that. Yeah. I mean ਪੰਜਾਬੀ ਦੇ ਵਿੱਚ ਉਹ ਹਜੇ, like I don't know if it's that great in Punjabi, but in English there are. And ਉਹ ਜਿਵੇਂ ਤੁਸੀਂ ਜੇ ਕੋਈ access ਕਰਨਾ ਚਾਹੁੰਦੇ ਇਹ ਚੀਜ਼ਾਂ ਨੂੰ, most community ਦੇ ਵਿੱਚ rapid access clinic ਹੁੰਦੇ ਆ, ਤੁਸੀਂ Google ਕਰ ਸਕਦੇ ਆ, like Surrey ਦੇ ਵਿੱਚ ਵੀ ਆ, you know, New West ਦੇ ਵਿੱਚ ਵੀ ਆ, Vancouver ਦੇ ਵਿੱਚ ਵੀ ਆ, ਬਹੁਤ ਤਰ੍ਹਾਂ ਥਾਵਾਂ ਤੇ ਹੁੰਦੇ rapid access clinics for addictions medicine, ਤੇ ਉਹਦੇ ਵਿੱਚ ਤੁਸੀਂ ਜਾ ਕੇ ਗੱਲ ਕਰ ਸਕਦੇ ਆ, ਉਹ ਤੁਹਾਨੂੰ resources ਦੇ ਨਾਲ connect ਵੀ ਕਰ ਸਕਦੇ ਆ. So rapid access ਤੇ resources ਨਾਲ ਵੀ connect ਕਰ ਸਕਦੇ ਆ. rapid what did you say? Rapid access clinic. ਅੱਛਾ ਠੀਕ ਹੈ. RAAC, rapid access addiction clinic, RAAC, ਉਹ ਹੁੰਦੇ ਆ. ਤੇ ਜਿਵੇਂ ਹੁਣ I don't know ਲੋਕ ਚਾਹਦੇ ਸੀ ਸਰੀ ਚ ਜਿਵੇਂ listen ਕਰਦੇ, ਇੱਕ ਰੋਸ਼ਨੀ clinic ਵੀ ਹੈਗਾ ਆ ਪੰਜਾਬੀ ਦੇ ਵਿੱਚ, clinic based out of Fraser Health. ਉਹਦੇ ਵਿੱਚ ਨਾ ਪੰਜਾਬੀ programs ਨੇ. Exactly. Counselor ਪੰਜਾਬੀ ਦੇ ਆ, doctor ਪੰਜਾਬੀ ਆ, nurses ਪੰਜਾਬੀ ਆ, so ਉਹਦੇ ਵਿੱਚ it's a better supportive environment. And I think there's some like different groups too, like I know Alcohol Anonymous ਵੀ ਪੰਜਾਬੀ ਦੇ ਵਿੱਚ group ਕਰਦੇ ਆ for ਸ਼ਰਾਬ ਛੱਡਣ ਦੇ ਲਈ. So ਕਈ ਤਰ੍ਹਾਂ ਦੇ ਹੈਗੇ ਆ. ਥੋੜਾ ਜਿਹੜਾ it's called AA group ਨਾ, AA group ਕਹਿੰਦੇ ਆ. So group ਕਿੱਦਾਂ ਦੇ ਹੁੰਦੇ, ਜੇ for example ਜਿਹੜਾ ਕੋਈ ਕਦੇ ਗਿਆ ਨਹੀਂ, ਉਹ like what are they? Yeah, so obviously I haven't gone before, but ਜਿਹੜੇ ਤੱਕ ਮੈਨੂੰ ਪਤਾ ਆ, so ਜਿਹੜੇ ਉਹ group ਆ Alcohol Anonymous group ਹੁੰਦਾ ਆ, ਜਿਹੜੀ abstinence ਦੇ ਤੌਰ ਤੇ ਗੱਲ ਕਰਦੇ ਕਿ ਮਤਲਬ ਕਿ ਸ਼ਰਾਬ ਛੱਡਣ ਲਈ, ਕੋਈ ਸ਼ਰਾਬ ਨਹੀਂ ਤੁਸੀਂ ਪੀਣੀ, ਐਂਡ ਉਹਦੇ ਵਿੱਚ ਕੀ ਹੁੰਦਾ, ਤੁਸੀਂ ਲੋਕ ਇਕੱਠੇ ਹੁੰਦੇ ਜਿਨ੍ਹਾਂ ਨੇ ਸ਼ਰਾਬ ਛੱਡੀ ਆ ਜਾਂ ਹਜੇ ਛੱਡੀ ਵੀ ਨਹੀਂ, ਤੇ ਲੋਕ just ਗੱਲ ਕਰਦੇ ਆਪਣੀ ਜਰਨੀ ਦੇ ਬਾਰੇ, ਸਾਨੂੰ ਕੀ ਹੋਇਆ, ਸਾਨੂੰ ਕੀ experience ਹੋਇਆ, and they share and they try and help each other stop. So community support ਆ, and so basically ਤੁਹਾਨੂੰ ਉੱਥੇ ਲੋਕੀ ਉਦਾਂ ਦੇ ਮਿਲਣਗੇ ਜਿਨ੍ਹਾਂ ਨੇ already drink ਪੀ ਕੇ ਛੱਡੀ ਵੀ, ਜਿਹੜੇ ਉਹ ਜਰਨੀ ਚੋਂ ਨਿਕਲੇ ਵੇ ਆ, ਹਾਂਜੀ, ਜਿਹੜੀ ਜਰਨੀ ਚ ਜਾਣਾ ਚਾਹੁੰਦੇ ਹੋ. Exactly.
So I'm just looking, there's some comments to ke lokan talk kar de support groups about it. So it's just Sure. there are groups in the community. ਸਾਡੇ ਕੋਲ ਵੈਬਸਾਈਟ ਵੀ ਹੈਗਾ ਜਿਹੜਾ asranow.ca ਅਸੀਂ ਉੱਥੇ ਟਰਾਈ ਕੀਤਾ ਕਿ ਜਿੰਨੇ ਕੁ ਵੀ ਸਾਨੂੰ ਪਤਾ ਸੀ ਗਰੁੱਪ ਬਾਰੇ ਜਾਂ ਪ੍ਰੋਗਰਾਮਾਂ ਬਾਰੇ ਜਿਹੜੇ ਦੇ ਵਿੱਚ ਪੰਜਾਬੀ ਦੇ ਵਿੱਚ ਪ੍ਰੋਗਰਾਮਿੰਗ ਹੈਗੀ ਅਸੀਂ ਵੈਬਸਾਈਟ ਤੇ ਪਾਏ ਹੋਏ ਆ little bit outdated might ਹੋ ਗਿਆ ਸਾਨੂੰ ਸਾਲ ਕੁ ਹੋ ਗਿਆ ਅਪਡੇਟ ਕੀਤੇ ਨੂੰ ਪਰ it's a good starting point ਉੱਥੇ ਹੈਗੇ resources ਜਿੱਥੇ ਤੁਸੀਂ ਜਾ ਸਕਦੇ ਹੋ ਦੇਖਣ ਕਿ ਕੀ ਗਰੁੱਪ ਹੈਗੇ ਕਮਿਊਨਿਟੀ ਦੇ ਵਿੱਚ so yeah, and I think really like a good place to start is ਜਿੱਥੇ study ਦੇ ਵਿੱਚ Roshni clinic is really good for Punjabi community. Rapid access clinic ਵੀ ਬਹੁਤ good ਆ ਉੱਥੇ ਉਹਨਾਂ ਕੋਲ resources ਹੈਗੇ ਆ ਤੇ ਆਪਣੇ ਫੈਮਿਲੀ ਡਾਕਟਰ ਦੇ ਨਾਲ ਵੀ ਗੱਲ ਕਰੋ ਕਿਉਂਕਿ ਜੇ ਤੁਸੀਂ ਦਵਾਈਆਂ ਕਿ ਜੇ ਤੁਹਾਨੂੰ ਕੋਈ ਦਵਾਈਆਂ ਚਾਹੀਦੀਆਂ ਆ ਉਹ ਵੀ ਤੁਹਾਨੂੰ ਦੇ ਸਕਦੇ ਆ Yeah, because ਜਿਹੜੀ alcohol withdrawal ਆ ਜਿਵੇਂ ਥੋੜਾ ਉਹਦੇ ਬਾਰੇ ਵੀ ਦੱਸੋ ਵੀ just because ਹੁਣ ਜਿਵੇਂ ਤੁਸੀਂ ਸਾਡਾ ਸੈਸ਼ਨ ਸੁਣ ਰਹੇ ਹੋ because alcohol withdrawals are very very they're very sensitive. Yeah. I mean ਇਹ ਨਹੀਂ ਹੈਗਾ ਕਿ ਜੇ ਫੋਰ ਐਗਜ਼ਾਮਪਲ ਕੋਈ ਬਹੁਤ ਜ਼ਿਆਦਾ ਪੀ ਰਿਹਾ ਤੇ ਉਹ ਸਡਨਲੀ ਵਿਦਡਰਾਲ ਦੇ ਵਿੱਚ ਪੈ ਗਿਆ ਲਾਈਕ ਆਈ ਥਿੰਕ ਦੇ ਮਸਟ ਬੀ ਡਨ ਅੰਡਰ ਸੁਪਰਵਿਜ਼ਨ অর ਸਮਥਿੰਗ ਹੈ ਨਾ ਉਹਦੇ ਬਾਰੇ ਦੱਸੋਗੇ ਥੋੜਾ Yeah, so ਜਿਹੜੀ withdrawal ਹੁੰਦੀ alcohol ਦੇ ਵਿੱਚ like I said, like we said, it can be very dangerous depending on ਤੁਹਾਡੀ drinking ਦੀ history ਕੀ ਆ ਤੁਸੀਂ ਕਿੰਨੇ ਸਾਲ ਪੀਤੀ ਆ ਤੁਹਾਨੂੰ ਕਦੇ withdrawal ਹੋਇਆ ਜਾਂ ਜੇ ਨਹੀਂ ਹੋਇਆ ਉਹ ਬਹੁਤ ਤਰ੍ਹਾਂ ਦੀ ਜਿਵੇਂ ਅਸੀਂ ਗੱਲਾਂ ਸੁਣ ਕੇ ਤੁਹਾਨੂੰ ਦੱਸ ਸਕਦੇ ਹਾਂ ਕਿ ਤੁਹਾਡੀ withdrawal dangerous ਆ ਜਾਂ ਤੁਸੀਂ ਘਰੇ ਕਰ ਸਕਦੇ ਆ so that's why ਜੇ ਤੁਸੀਂ ਬਹੁਤ ਚਿਰ ਦੀ ਸ਼ਰਾਬ ਪੀਂਦੇ ਆ ਆਪਣੇ ਡਾਕਟਰ ਦੇ ਨਾਲ ਗੱਲ ਕਰੋ ਕਿ ਉਹ ਤੁਹਾਨੂੰ ਸਮਝਾ ਸਕਦੇ ਜੇ ਤੁਸੀਂ ਘਰੇ ਛੱਡਣੀ ਆ ਤਾਂ ਦਵਾਈ ਆ ਲਵੋ ਤੁਹਾਡੀ withdrawal ਨੂੰ prevent ਕਰਨ ਨੂੰ ਜਾਂ ਜੇ ਤੁਹਾਨੂੰ ਜਿਵੇਂ you've had seizures before, something like that, then you need to come to a facility like detox center nu ਜਾਂ hospital nu but it's important ਕਿ ਤੁਸੀਂ academic ਸ਼ਰਾਬ ਨਾ ਛੱਡੋ especially ਜਦੋਂ ਤੁਹਾਡੀ drinking history ਬਹੁਤ ਲੰਮੀ ਆ ਤੇ ਤੁਸੀਂ ਬਹੁਤ ਪੀਂਦੇ ਰਹੇ ਆ I know ਕਈ ਵਾਰੀ people do it and that's something people do but it's important ਕਿ ਡਾਕਟਰ ਨਾਲ ਗੱਲ ਕਰੋ ਪਹਿਲਾਂ because ਉਹ assessment ਕਰਨੀ ਪੈਂਦੀ ਹੈ ਕਿ ਤੁਹਾਡੀ risk ਕਿੰਨਾ ਆ ਹਟਣ ਦਾ ਜਾਂ ਜੇ ਤੁਸੀਂ So basically ਇਹ ਨਹੀਂ ਕਿ ਤੁਸੀਂ difficult ਤੁਹਾਡੇ ਲਈ ਇੰਨੀ ਜਰਨੀ ਹੋ ਸਕਦੀ ਹੈ ਉੱਥੇ there's a lot of help available. Yeah. withdrawal ਤੋਂ ਜਾ ਕੇ I mean there's medications ਉਹ help ਕਰਦੀਆਂ ਤੁਹਾਨੂੰ manage symptoms ਕਰਨ ਦੀ. Exactly. ਠੀਕ ਹੈ. And it can be dangerous to stop drinking so but even if ਤੁਸੀਂ ਕੱਟਣਾ ਜੇ ਤੁਸੀਂ ਪੀਣੇ ਵੀ ਆ right now ਤੁਸੀਂ ਕੱਟਣਾ ਚਾਹੁੰਦੇ slowly ਕੱਟੋ like cut down your amount every day and stop it एकदम ही कटना कई बारी dangerous हो सकता है Okay. Yeah. Thank you. This is बहुत ਵਧੀਆ information and this is lot of information and I'm sure and all the comments are thank you. ਕਾਫੀ ਲੋਕੀ comments ਤੇ ਪਾ ਵੀ ਰਹੇ ਨੇ ਕਿ ਜਿਹੜੀਆਂ ਜਿਹੜੇ resources ਨੇ ਪਰ ਤੁਸੀਂ ਵੀ ਬਹੁਤ ਵਧੀਆ resources ਸਾਨੂੰ ਦੱਸੇ and yeah I mean Bavenjit I can really see there's a lot of passion that you have. And ਉਹ radiate ਹੁੰਦਾ ਵਾ ਤੁਹਾਡੀ conversation ਦੇ ਵਿੱਚ ਉਹ radiate ਹੁੰਦਾ so I'm so glad and I'm sure ਕਿ ਆਉਣ ਵਾਲੇ time ਦੇ ਵਿੱਚ ਆਪਾਂ ਫਿਰ collaborate ਕਰਾਂਗੇ because one is not enough I know but this is just we're just scratching the surface. Yeah, exactly. So I know we will do ਆਉਣ ਵਾਲੇ time ਦੇ ਵਿੱਚ ਹੋਰ ਵੀ ਆਪਾਂ podcast ਕਰਾਂਗੇ ਇਹਨਾਂ ਬਾਰੇ but ਅੱਜ ਤੁਸੀਂ ਸਾਡੇ ਲਈ time ਕੱਢਿਆ I know she was really busy and ਬਹੁਤ ਜ਼ਿਆਦਾ busy ਸੀ and there's ਤੁਸੀਂ tackle ਕਰਨ ਦੀ ਕੋਸ਼ਿਸ਼ ਕਰ ਰਹੇ ਹੋ but yeah thank you so much for this live thank you so much. No, thank you so much Palinder like ਤੁਸੀਂ ਵੀ ਕਿੰਨੇ ਸਾਲਾਂ ਦੇ ਕੰਮ ਕਰਦੇ ਮੈਂ ਵੀ ਦੇਖਦੀ ਸੀ ਜਦੋਂ ਮੈਂ ਪਹਿਲਾਂ ਹੀ ਸ਼ੁਰੂ ਕੀਤਾ I was like so amazed to see like the YouTube video ਸਾਰਾ ਕੁਝ ਜਿਹੜਾ ਤੁਸੀਂ ਕਰਦੇ ਆ alcohol ਦੇ ਬਾਰੇ the resources are amazing and so I really thank you ਕਿ ਤੁਸੀਂ ਆ ਵੀ ਕੰਮ ਕਰਦੇ ਆ ਸਾਡੀ community ਦੇ ਵਿੱਚ and I look up to you to learn more so I'm really happy to study a conversation even though I was a little bit frazzled in the morning but it was a really nice conversation so thank you so much for organizing it. Yeah, thank you and we shall do it again. Thank you so much. Sounds good. Bye.